Sat Sri Akal ji sareyan nu and a very good morning to everybody. Kal live hona si, kal live technical reasons karke nahi ho paye. Do wari drive hi kiti 6:30 baje and then afterwards 8:30 baje. But internet di jada karo ki bhi tekniki kare nahi tade sareyan de roop hi. Kafi lokan de sawal aaye ne. Main apne valo koshish karanga ki apne is short video de zariye, short live program de zariye कि भी तो सारियां नूं उस सवालां दे जवाब दे सकदे। रूमर्स बहुत ज़्यादा जिहड़ा वै उह फैल रही ने, बहुत सारे लोग साडे कोल आ रहे हैं कि भाजी कैनेडा दे जनवरी दे विच कोई रूल्स चेंज हो रहे है एंड जे हो रहे है तो वह की रूल्स चेंज हो रहे हैं। मैं सारे ने चीज़ दसना चाहना कि भी एक प्रपोजल सीगा इस साल के शुरुआत के उत्ते कि भी एस पी पी की जी रिक्वायरमेंट है उन्होंने वधा करके आयल्स की जी रिक्वायरमेंट है उन्होंने वधा करके असी 6.5 बैंड कर दिए नॉट लैस दैन 6 इंच कर दिए। बट वो चीज़ मुद्दा जरा वै वाला जरा कम से वाला जरा एक रेगुलेशन से वो पास नहीं हुआ वो हजे भी रिजर्व रखा है तो जनवरी तक हजे जरा जनवरी इनटेक आ रहा वै वो कोई भी अपडेशन नहीं हैगी कि भी जनवरी के चीज़ जी है वह इंप्लीमेंट होगी। हो सकता इंप्लीमेंट हो बट वो जनवरी के नहीं होगी, जनवरी इनटेक वास्ते नहीं होगी, वो अगले इनटेक वास्ते हो सकता होगा जिदे कि चांसिस जेकर कॉलेज से सुन लिए यूनिवर्सिटीज से सुन लिए चांसिस हजे भी जो उस चीज़ के बहुत घट गए कि भी ये चीज़ा होएगी ये चालू होएगी। सो इस करके घबराने की कोई भी जरूरत नहीं है कि भी जनवरी इनटेक वास्ते आज की रिक्वायरमेंट कैनेडा एस पी पी कॉलेज की बद रही है। सो अज भी एस पी पी कॉलेज की रिक्वायरमेंट उ है आज ओवरऑल 6 बैंड चाहिए है नॉट लैस दैन 5.5 इंच चाहिए है ठीक है जी। सो जिहड़ा हैगा वा कि भी स्टूडेंट का जिहड़े भी स्टूडेंट कैनेडा का अपलाई करना चाहते है वो अपना जनवरी इनटेक वास्ते होने अपनी एप्लीकेशन दर्ज करनी शुरू कर दें क्योंकि दाखले खुल चुके हैं। जनवरी इनटेक सीट्स है वो फिल होनी शुरू हो चुकी हैं। सो इस करके किसी भी स्टूडेंट ने अप्लाई करना वै अपना जो मन चाह कोर्स लेना वै जनवरी इनटेक वास्ते एडमिशन ऑलरेडी शुरू हो चुकी हुई हैं। सो आप सवालों के जवाब वाले बन्ने तुर लगे सी। रॉबिन जी कहते इज इट पॉसीबल टू गैट अ स्टडी वीज़ा फॉर एनी वन हू हैज लैस मार्क इन एनी सब्जेक्ट, फॉर एग्जाम्पल स्टूडेंट इज गैटिंग 33% इन मैथमैटिक्स और स्कोरिंग 33 marks in economics, percentage is above 60 and also score 6, 6.5. What are the visa chances for those students like who are having this scenario? So je IELTS vich 6.5 band hage ne te jehda hage va ki oh bachcha apply karna chahunda va and oh apna apply kare hun jekar ore mathematics de vich 33 number hai ya economics de vich 33 hai te ore naal related subject naal jire naal jire vich marks vadhe रिलेटिड सब्जेक्ट लोगे तो जरा गा कि तुम अगे अपना अप्लाई कर सकते। सप्रीत ढिलो जी कहें दोस्ट हु गॉट क्वाइट गुड स्कोर इन 10th, 12th एंड आयल्स एग्जाम मे ऑप्टेड पैकेजेस कोर्स ऑफ डिप्लोमा एंड बैचलर इन आस्ट्रेलिया डजन रिड्यूस वीजा चांसिस एज इफ सैड इफ यू आर एलिजिबल फॉर ट्रैक डिग्री यू शुड नॉट ऑप्ट फॉर डिप्लोमा और द पैकेज ऑफर। सो मैं वही चीज़ कहूँगा कि भी जेकर तुसी डायरेक्ट जेकर आपां इत्थे विच आस्ट्रेलिया की गल पुछी गई है जेकर आस्ट्रेलिया का अप्लाई करना चाहते हो डायरेक्ट डिग्री वास्ते करोगे तो ऑफकोर्स वो ज़्यादा बेनीफिशियल होगा। जेकर पैकेज ऑफर हैगी है डिप्लोमा लीडिंग टू डिग्री है एंड एंड तुहानूं डिग्री ही मिल रही है स्टिल इट्स ओके कि भी वो हायर एजुकेशन कॉलेज या हायर एजुकेशन यूनिवर्सिटी होनी चाहिए है एज फार एज हायर एजुकेशन प्रोवाइडर है दैन देयर इज़ नो प्रॉब्लम। और बाद चो शंटी जी कहते हैं सर आई हैव डन प्लस टू नॉन मेडिकल विद 57% इन 2014 नाउ आई गॉट 46 इन पी टी इन रीडिंग एंड स्पीकिंग 50 लिसनिंग 44 इन राइटिंग 46 कैन अप्लाई फॉर कैनेडा न्यूजीलैंड थैंक यू। सो पहली चीज़ है कि भी 2014 के नॉन मेडिकल की हुई है उत्तों 57% है एंड थर्ड चीज़ है कि भी पी टी 46 है सो दैट मीनस 46 है दैट मीनस 5.5 बैंड है प्लस टू अकैडमिक की गल कर ली और भी परसेंटेज जी 60% तो थले। सो मैं रिकमेंड नहीं करूँगा शर्टी जी, मैं ये कहूँगा कि अपनी बैचलर डिग्री इतने कंप्लीट करो, बैचलर डिग्री कंप्लीट करने तो बाद जरा वा वो तुसी अपना अप्लाई करो। जेकर बैचलर डिग्री तो पहले करोगे तो सिर्फ तुम अप्लाई कर रहे हो मतलब वीजा के चांसिस जरा वा कि भी वो सिर्फ है कि भी कह लो कि तकदीर के होया तो वीजा लग जूगा, अदरवाइज मतलब प्रोफाइल के अकॉर्डिंग कोई भी चांसिस नज़र नहीं आते क्योंकि
ਕਿਉਂਕਿ 3 ਸਾਲ ਦਾ ਜਿਹੜਾ ਵਾ ਉਹ ਬ੍ਰੇਕ ਆ ਗਿਆ ਵਾ ਪੜ੍ਹਾਈ ਦੇ ਵਿੱਚ, ਐਂਡ ਉਹ ਜਿਹੜਾ ਪੜ੍ਹਾਈ ਦੇ ਵਿੱਚ ਬ੍ਰੇਕ ਆਉਣ ਕਰਕੇ ਜਿਹੜਾ ਵਾ ਵੀਜ਼ਾ ਚਾਂਸਸ ਜਿਹੜੇ ਆ ਉਹ ਘੱਟ ਜਾਣਗੇ। ਐਂਡ ਔਨ ਦਾ ਟੋਪ ਆਫ ਦੈਟ ਬ੍ਰੇਕ ਆਉਣ ਦੇ ਬਾਵਜੂਦ ਜਿਹੜੀ 12ਵੀਂ ਕੀਤੀ ਹੋਈ ਆ ਉਹਦੇ ਵਿੱਚ ਪਰਸੈਂਟੇਜ ਜਿਹੜੀ ਹੈ 57% ਹੈ। ਦੈਨ ਤੀਸਰੀ ਚੀਜ਼ ਆ ਜਾਂਦੀ ਹੈ ਕਿ ਵੀ ਜਿਹੜਾ ਪੀ ਟੀ ਹੈ ਇੰਗਲਿਸ਼ ਦਾ ਲੈਵਲ ਹੈ ਉਹ ਵੀ ਬਹੁਤ ਘੱਟ ਹੈ, ਕਿ ਵੀ 5.5 ਦੇ ਇਕਵੀਲੈਂਟ ਹੈਗਾ ਵਾ। ਸੋ ਮੈਂ ਰਿਕਮੈਂਡ ਨਹੀਂ ਕਰਾਂਗਾ। ਮੋਨਿਕਾ ਡੋਗਰਾ ਜੀ ਕਹਿੰਦੇ ਸਰ 12ਵੀਂ ਬਾਅਦ ਹੀ ਅਬਰੋਡ ਜਾ ਸਕਦੇ ਜਾਂ ਸਟੱਡੀ ਵੀਜ਼ਾ ਛੋਟੀ ਕਲਾਸ ਤੋਂ ਵੀ ਲੱਗ ਜਾਂਦਾ ਹੈ। ਲੱਗ ਜਾਂਦਾ ਜੀ ਛੋਟੀ ਕਲਾਸ ਤੋਂ ਬਾਅਦ ਵੀ, ਬਟ ਬੇਸਿਕ ਜਿਹੜਾ ਵਾ ਜਿੰਨੀਆਂ ਵੀ ਕਾਲਜਿਸ ਐਂਡ ਯੂਨੀਵਰਸਿਟੀਜ਼ ਹੈਗੀਆਂ ਵਾ ਉਹਨਾਂ ਦੀ ਰਿਕੁਆਇਰਮੈਂਟ 12ਵੀਂ ਹੈ। 12ਵੀਂ ਜਾ ਕੇ ਕਰੋਗੇ ਤਾਂ ਤੁਹਾਡੀ ਇੱਕ ਫਾਊਂਡੇਸ਼ਨ ਇੱਥੇ ਲੇ ਹੋ ਜਾਂਦੀ ਹੈ ਕਿ ਵੀ ਅੱਗੇ ਜਾ ਕਰਕੇ ਤੁਸੀਂ ਬੈਚਲਰ ਡਿਗਰੀ ਐਂਡ ਫਰਦਰ ਮਾਸਟਰ ਡਿਗਰੀ ਪ੍ਰੋਗਰੈਸ ਕਰ ਸਕਦੇ ਹੋ। 12ਵੀਂ ਤੋਂ ਪਹਿਲੇ ਜਾਂਦੇ ਗਏ ਹੋ ਅਤੇ ਮਤਲਬ ਉਹ ਚੀਜ਼ ਕਹਿ ਲਓ ਨਾ ਇੱਧਰ ਦੇ ਰਹਿੰਦੇ ਹੋ ਨਾ ਉੱਧਰ ਦੇ ਰਹਿੰਦੇ ਹੋ। ਉਹ ਤਾਂ ਬਹੁਤ ਲੋਕ ਅੱਜ ਦੀ ਡੇਟ ਦੇ ਵਿੱਚ ਸਕੂਲਿੰਗ ਵੀਜ਼ਾ ਜਿੱਦਾਂ ਕਹਿ ਲਓ ਕਿ ਵੀ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਜੀ, ਸਕੂਲਿੰਗ ਵੀਜ਼ਾ ਇਹ ਕਰੀਏ ਜੀ, ਔਰ ਲਾਲਚ ਦਿੰਦੇ ਜੀ ਕਿ ਮਾਂ ਬਾਪ ਵੀ ਨਾਲ ਜਾ ਸਕਦੇ ਹੋ। ਸੋ ਉਹਦੇ ਵਿੱਚ ਜੇਕਰ 1000 ਐਪਲੀਕੇਸ਼ਨ ਜਾਂ 100 ਐਪਲੀਕੇਸ਼ਨ ਪੈਂਦੇ ਤਾਂ ਉਹਦੇ ਪਿੱਛੇ ਇੱਕਾ ਦੁੱਕਾ ਵੀਜ਼ਾ ਲੱਗੇਗਾ। ਸੋ ਮੈਂ ਬਿਲਕੁਲ ਰਿਕਮੈਂਡ ਨਹੀਂ ਕਰੂੰਗਾ, ਮੈਂ ਇਹ ਕਹਾਂਗਾ ਕਿ ਬਈ 12ਵੀਂ ਕਰਕੇ ਜਾਓਗੇ ਤਾਂ ਉਹ ਜ਼ਿਆਦਾ ਵਧੀਆ ਹੈਗਾ। ਜਤਿੰਦਰ ਬਲ ਕਹਿੰਦੇ ਜੀ ਸਰ 6 ਸਿਕਸ ਈਅਰ ਦਾ ਗੈਪ ਐਕਸੈਪਟਡ ਫੋਰ ਮਾਸਟਰਸ ਵਿਚ ਕੰਟਰੀ ਆਇਲ ਸਕੋਰ ਐਂਡ ਇਨ ਜਰਮਨੀ ਰਿਕੁਆਇਰ ਵਿਦਆਊਟ ਬੈਂਡਸ। ਜਦੋਂ ਇਹ ਸਵਾਲ ਆਉਂਦਾ ਨਾ ਕਿ ਵੀ ਵਿਦਆਊਟ ਬੈਂਡ, ਸੋ ਮੇਰਾ ਇੱਕ ਕੁਸ਼ਚਨ ਉਹ ਸਾਰੇ ਸਟੂਡੈਂਟਸ ਨੂੰ ਆ ਜਾਂਦਾ ਕਿ ਬਈ ਬਾਹਰ ਜਾਣਾ ਕਿਉਂ। ਬਾਹਰ ਜਾਣਾ ਇਸ ਕਰਕੇ ਕਿ ਜੀ ਬੈਟਰ ਫਿਊਚਰ, ਪੜ੍ਹਾਈ ਕਰਨੀ ਹੈ ਉੱਥੇ ਜਾ ਕਰਕੇ, ਆਪਣਾ ਰੁਜ਼ਗਾਰ ਕਮਾਉਣਾ, ਪੱਕੇ ਹੋਣਾ ਜਾਂ ਇੰਡੀਆ ਵਾਪਸ ਆਉਣਾ, ਕਿ ਜਾਂ ਸਿਰਫ ਟੌਰ ਟਪੱਕੇ ਨੂੰ ਬਾਹਰ ਜਾਣਾ ਕਿ ਜੀ ਮੈਂ ਬਾਹਰ ਜਾਣਾ, ਮੈਂ ਬਾਹਰ ਜਾ ਕਰਕੇ ਮੈਂ ਦੇਖੂੰਗਾ ਮੈਂ ਕੀ ਕਰਨਾ, ਐਂਡ ਦੈਨ ਹੋ ਸਕਦਾ ਜੀ ਟੌਰ ਬਣਾ ਕਰਕੇ ਮੈਂ ਵਾਪਸ ਆ ਜਾ। ਹੁਣ ਇਹਦਾ ਆਂਸਰ ਤੁਹਾਡੇ ਆਪਣੇ ਕੋਲ ਹੈ ਕਿ ਵੀ ਬਾਹਰ ਜਾਣਾ ਹੀ ਕਿਉਂ ਹੈ। ਕੁਸ਼ਚਨ ਇਹ ਕਿ ਬਾਹਰ ਜਾਣਾ ਹੀ ਕਿਉਂ ਹੈ। ਜੇਕਰ ਬਾਹਰ ਜਾਣਾ ਵਾ ਕਿ ਜੀ ਮੇਰਾ ਬ੍ਰਾਈਟ ਫਿਊਚਰ ਹੈ, ਅਤੇ ਬ੍ਰਾਈਟ ਫਿਊਚਰ ਭਾਈ ਜੇਕਰ ਉੱਥੋਂ ਦੀ ਲੋਕਲ ਲੈਂਗੁਏਜ ਹੀ ਨਹੀਂ ਆ ਰਹੀਗੀ ਤਾਂ ਬ੍ਰਾਈਟ ਫਿਊਚਰ ਕਿੱਦਾਂ ਹੋ ਸਕਦਾ ਹੈ। ਅਸੀਂ ਬਾਹਰ ਦੇ ਮੁਲਕ 'ਚ ਜਾਣਾ ਵਾ, ਚਾਹੇ ਉਹ ਕੈਨੇਡਾ, ਚਾਹੇ ਉਹ USA, ਚਾਹੇ ਉਹ ਆਸਟ੍ਰੇਲੀਆ, ਨਿਊਜ਼ੀਲੈਂਡ ਹੈ ਜਾਂ UK ਹੈ ਜਾਂ ਯੂਰਪ ਦੀ ਕੋਈ ਵੀ ਕੰਟਰੀ ਹੈ। ਜੇ ਆਪਾਂ ਯੂਰਪ ਦੀ ਗੱਲ ਕਰ ਲਈਏ, ਜਿੰਨੀਆਂ ਕੰਟਰੀਜ਼ ਹੈਗੀਆਂ ਵਾ ਉੱਥੇ ਸ਼ੈਨਗਨ ਦੇ ਵਿੱਚ, ਹਰ ਕਿਸੇ ਕੰਟਰੀ ਦੇ ਵਿੱਚ ਇੱਕ ਆਪਣੀ ਲੋਕਲ ਲੈਂਗੁਏਜ ਬੋਲੀ ਜਾਂਦੀ ਹੈ। ਐਂਡ ਲੋਕਲ ਲੈਂਗੁਏਜ ਬੋਲਣ ਵਾਸਤੇ ਤੁਹਾਨੂੰ ਜਿਹੜਾ ਹੈਗਾ ਵਾ ਕਿ ਵੀ ਆਪਣੀ ਬੇਸਿਕ ਇੰਗਲਿਸ਼ ਆਉਣੀ ਜ਼ਰੂਰੀ ਹੈ। ਹੁਣ ਜਿਸ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ ਗੀ, ਉਹ ਬੰਦਾ ਉੱਥੋਂ ਦੀ ਲੋਕਲ ਲੈਂਗੁਏਜ ਤਾਂ ਬੋਲ ਹੀ ਨਹੀਂ ਸਕਦਾ। ਸੋ ਹਾਰ ਕੇ ਫਿਰ ਅਸੀਂ ਉੱਥੇ ਜਾ ਕਰਕੇ ਕਹਿੰਦੇ ਹਾਂ ਯਾਰ ਇੱਥੇ ਦੇ ਬਾਹਰ ਆ ਕਰਕੇ ਧੱਕੇ ਗਏ, ਘਰਦਿਆਂ ਨੂੰ ਰੋ ਕੇ ਫੋਨ ਕਰੀਦਾ। ਜਾਂ ਅਸੀਂ ਕਹੀਦਾ ਇੱਥੋਂ ਦੇ ਲੋਕ ਬੜੇ ਬਾਇਸ 'ਚ ਗਏ ਜੀ, ਲੋਕ ਸਾਨੂੰ ਜਿਹੜਾ ਹੈਗਾ ਵਾ ਕੰਮ ਨਹੀਂ ਦਿੰਦੇ, ਮੈਨੂੰ ਅੱਜ ਕੰਮ ਤੋਂ ਫੜ ਦਿੱਤਾ ਗਿਆ। ਅਸੀਂ ਇਹ ਕਦੇ ਵੀ ਕਹਿੰਦੇ ਕਿ ਵੀ ਮੈਨੂੰ ਇੱਥੇ ਇੰਗਲਿਸ਼ ਬੋਲਣੀ ਨਹੀਂ ਆਉਂਦੀ ਵੀ ਜਿਸ ਕਰਕੇ ਮੈਨੂੰ ਫੜ ਦਿੱਤਾ ਗਿਆ। ਜਦੋਂ ਅਸੀਂ ਬਾਹਰ ਜਾਣ ਦੀ ਗੱਲ ਕਰਦੇ ਹਾਂ, ਮਤਲਬ ਅਸੀਂ ਆਪਣੇ ਸੁਨਹਿਰੀ ਭਵਿੱਖ ਦੀ ਗੱਲ ਕਰਦੇ ਹਾਂ, ਬੈਟਰ ਫਿਊਚਰ ਦੀ ਅਸੀਂ ਗੱਲ ਕਰਦੇ ਹਾਂ। ਜੇਕਰ ਜਿਹੜਾ ਬੈਟਰ ਫਿਊਚਰ ਹੈਗਾ ਵਾ ਉਹ ਆਉਣਾ ਲੈਂਗੁਏਜ ਦੇ ਉੱਤੇ ਹੀ ਹੈ। ਆਪਣੇ ਬਚਪਨ ਦੇ ਵਿੱਚ ਆਪਣੇ ਮਾਪਿਆਂ ਨੇ ਸਿਖਾਇਆ ਸੀ ਨਾ ਕਿ ਵੀ ਇੱਕ ਜ਼ੁਬਾਨ ਹੈ ਜਿਹੜੀ ਰਾਜ ਕਰਾਉਂਦੀ ਹੈ, ਇੱਕ ਜ਼ੁਬਾਨ ਹੈ ਜਿਹਦੀ ਉਹ ਥੱਲੇ ਲਾਉਂਦੀ ਹੈ। ਇੰਨੀ ਅੱਗੇ ਮੈਂ ਫਰਦਰ ਇਸੇ ਚੀਜ਼ ਦੇ ਉੱਤੇ ਉਹ ਇੰਪਲੀਮੈਂਟ ਕਰਦਾ ਜਾਂ ਇੱਥੇ ਲਗਾ ਕਰਕੇ ਦੇਖਾਂ ਕਿ ਉਹ ਇਹ ਵਾਲੀ ਤੋਂ ਉਹ ਜਿਹੜੀ ਹੈ ਸੱਚ ਸਾਬਤ ਹੁੰਦੀ ਹੈ। ਜੇਕਰ ਮੈਨੂੰ ਉੱਥੋਂ ਦੀ ਭਾਸ਼ਾ ਆਉਂਦੀ ਹੈ ਤਾਂ ਮੇਰੀ ਕਾਮਯਾਬੀ ਪੱਕੀ ਹੈ। ਜੇਕਰ ਮੈਨੂੰ ਉੱਥੋਂ ਦੀ ਭਾਸ਼ਾ ਆਉਂਦੀ ਨਹੀਂ ਤਾਂ ਮੈਂ ਪੜ੍ਹਾਈ ਕਰਨ ਲਈ ਚੱਲਿਆ, ਨਾ ਮੈਨੂੰ ਪੜ੍ਹਾਈ ਸਮਝ ਆਉਣੀ ਹੈ। ਸੋ ਅਫਕੋਰਸ ਮੈਂ ਫੇਲ ਵੀ ਹੋਣਾ ਵਾ। ਸੋ ਮੈਂ ਫੇਲ ਹੋ ਗਿਆ, ਸੋ ਦੈਟ ਮੀਨਸ ਮੈਨੂੰ ਪੜ੍ਹਾਈ ਛੱਡਣੀ ਪੈਣੀ ਹੈ। ਪੜ੍ਹਾਈ ਛੱਡੀ ਤਾਂ ਆਟੋਮੈਟਿਕਲੀ ਧੱਕੇ ਸ਼ੁਰੂ ਹੋਏ ਨੇ, ਅਤੇ ਫਿਰ ਮੈਨੂੰ ਲੋਕਾਂ ਦੇ ਤਰਲੇ ਮਾਰਨੇ ਪੈਣੇ ਕਿ ਹਾਏ ਮੈਨੂੰ ਕੋਈ ਕੰਮ ਦੇ ਦੇ ਅਤੇ ਮੈਂ ਵਰਕ ਪਰਮਿਟ 'ਤੇ ਅੱਗੇ ਜਿਹੜਾ ਕਨਵਰਟ ਕਰੂੰਗਾ। ਹੁਣ ਆਇੰਦਾ ਮੈਨੂੰ ਜੇਕਰ ਉੱਥੋਂ ਦੀ ਆਪਣਾ ਅੰਗਰੇਜ਼ੀ ਨਹੀਂ ਆਉਂਦੀ ਜਾਂ ਮੈਨੂੰ ਲੋਕਲ ਲੈਂਗੁਏਜ ਨਹੀਂ ਆਉਂਦੀ ਤਾਂ ਮੈਂ ਲੋਕਾਂ ਦੇ ਤਰਲੇ ਹੀ ਮਾਰਨੇ, ਮੈਨੂੰ ਖੇਤਾਂ 'ਚ ਕੋਈ ਕੰਮ ਦੇ ਦੇ, ਮੈਨੂੰ ਜਿੱਦਾਂ ਕਹਿ ਲਓ ਫੁੱਲ ਤੋੜਨ ਵਾਲੀ ਕੋਈ ਨੌਕਰੀ ਦੇਵੇ। ਇਹ ਫੈਕਟਰੀ ਦੇ ਵਿੱਚ ਬਾਕਸ ਪੈਕ ਕਰਨ ਦੀ ਜਾਂ ਸਫਾਈ ਟੋਇਲਟਾ ਸਾਫ਼ ਕਰਨ ਦੀ ਮੈਨੂੰ ਨੌਕਰੀ ਨਹੀਂ ਮਿਲਦੀ ਕਿਉਂਕਿ ਲੈਂਗੁਏਜ ਨਹੀਂ ਹੁੰਦੀ। ਸੋ ਉਹਦਾ ਜੇਕਰ ਮੈਂ ਦੇਖਾਂ ਸ਼ੁਰੂਆਤ ਹੁੰਦੀ ਹੈ ਇੱਥੋਂ ਆਇਲਸ ਤੋਂ। ਅਸੀਂ ਹਮੇਸ਼ਾ ਭੱਜਦੇ ਹਾਂ ਯਾਰ ਮੈਨੂੰ ਘੱਟ ਆਇਲਸ ਉਹਦੇ ਵਿੱਚ ਹੋਵੇ। ਆਮ ਤੌਰ 'ਤੇ ਕਹਿਣ ਨੂੰ ਸੁਣਿਆ ਹੈ ਕਿ ਵੀ ਆਇਲਸ 5.5 ਬੈਂਡ ਦੀ, ਮੈਂ ਤਾਂ 5 ਵਾਰੀ ਤਿਆਰੀ ਕਰ ਲਈ, ਮੈਂ ਤਾਂ 6 ਵਾਰੀ ਤਿਆਰੀ ਕਰ ਲਈ, ਮੇਰੇ ਨੰਬਰ ਵਧਦੇ ਨੇ। ਜਦੋਂ ਅਸੀਂ ਘਰਦਿਆਂ ਨੂੰ ਇਹ ਕਹਿ ਕੇ ਚੱਲੇ ਹਾਂ ਕਿ ਜੀ ਅਸੀਂ ਆਇਲ ਸੈਂਟਰਾਂ ਦੇ ਵਿੱਚ ਜਾ ਕਰਕੇ ਜੀ ਪੜ੍ਹਾਈ ਕਰਨੀ ਹੈ, ਐਂਡ ਆਇਲ ਸੈਂਟਰਾਂ ਦੇ ਵਿੱਚ ਸੱਜੇ ਖੱਬੇ ਦੇਖਣ ਦੀ ਬਜਾਏ ਸਿਰਫ ਔਰ ਸਿਰਫ ਆਪਣੇ ਉਸ ਮਕਸਦ 'ਤੇ ਰਹਿੰਦੇ ਹਾਂ ਕਿ ਅੱਜ ਮੈਂ ਜ਼ਿੰਦਗੀ ਦੇ ਪਹਿਲੇ ਪੜਾਅ ਦੇ ਉੱਤੇ ਚੱਲਣਾ ਕਿ ਜਿੱਥੇ ਜੇਕਰ ਇਸ ਸਿਖਰ ਦੇ ਉੱਤੇ ਪਹੁੰਚ ਗਿਆ, ਪਹਿਲੀ ਪੌੜੀ ਚੜ ਗਿਆ, ਮੈਨੂੰ ਕਾਮਯਾਬੀ ਮਿਲਣੀ ਮਿਲਣੀ ਹੈ, ਅਤੇ ਕਿੱਦਾਂ ਆਇਲਸ ਬੈਂਡ ਨਹੀਂ ਆ ਸਕਦੀ। ਹਾਂ ਇਹ ਹੋ ਸਕਦਾ ਹਰ ਕਿਸੇ ਦੇ ਇੱਕ ਸਮਝਣ ਦਾ ਇੱਕ ਸਮਝ ਦਾ ਇੱਕ ਤਰੀਕਾ, ਕਿਸੇ ਨੂੰ 2 ਮਹੀਨੇ ਦੇ ਵਿੱਚ ਸਮਝ ਆ ਜਾਂਦੀ, ਕਿਸੇ ਨੂੰ 4 ਮਹੀਨੇ ਦੇ ਵਿੱਚ ਸਮਝ ਆ ਜਾਂਦੀ। ਬਟ ਜਦੋਂ ਅਸੀਂ ਪਹਿਲੀ ਪੌੜੀ ਦੇ ਉੱਤੇ ਹੀ ਆਪਣੇ ਇਤਿਹਾਸ ਸੁੱਟ ਦਿੰਦੇ ਹਾਂ, ਪਹਿਲੀ ਪੌੜੀ ਦੇ ਉੱਤੇ ਹੀ ਗਿਵ ਅਪ ਕਰ ਦਿੰਦੇ ਹਾਂ, ਅਤੇ ਫਿਰ ਇਹ ਕਹਿੰਦੇ ਜੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਸਾਨੂੰ ਸਿਰਫ ਬਾਹਰ ਭੇਜ ਦਿਓ, ਫਿਰ ਇਹੀ ਏਜੰਟ
ਲੱਭਦੇ ਆ ਕਿ ਜਿਹੜਾ ਸਾਡੇ ਕੋਲ ਪੈਸੇ ਲੈ ਲਏ ਸਾਨੂੰ ਪੰਜ ਸਾਢੇ ਪੰਜ ਬੈਂਡ ਦੇ ਵਿੱਚ ਬਾਹਰ ਭੇਜ ਦਿਓ, ਫਿਰ ਅਸੀਂ ਏਜੰਟ ਲੱਭਦੇ ਹਾਂ ਕਿ ਵੀ ਜਿਹੜਾ ਸਾਡਾ ਵਿਆਹ ਕਰਾ ਕਰਕੇ ਸਾਨੂੰ ਬਾਹਰ ਭੇਜ ਦਿਓ, ਫਿਰ ਸਹੀ ਏਜੰਟ ਲੱਭਦੇ ਹਾਂ ਕਿ ਜਿਹੜਾ ਸਾਨੂੰ ਸਿਰਫ ਪੰਚਾਇਤ ਵਿੱਚ ਚਾਹੇ 24 ਘੰਟੇ ਵਾਸਤੇ ਪਹੁੰਚਾ ਦੇ। ਸੋ ਇਸ ਤਰੀਕੇ ਦੀਆਂ ਚੀਜ਼ਾਂ ਸ਼ੁਰੂਆਤ ਪਹਿਲਾ ਸਟੈਪ ਕੀ ਹੈ, ਪਹਿਲਾ ਸਟੈਪ ਇਹ ਹੈ ਕਿ ਜਿਹੜੀ ਬੇਸਿਕ ਰਿਕੁਆਇਰਮੈਂਟ ਅਸੀਂ ਉਹਨੂੰ ਹੀ ਪੂਰੀ ਨਹੀਂ ਕਰ ਪਾਉਂਦੇ ਐਂਡ ਅਸੀਂ ਸ਼ਾਰਟਕੱਟ ਰਸਤੇ ਲੱਭਦੇ ਹਾਂ ਜਿਹਨੂੰ ਜੁਗਾੜ ਕਹਿੰਦੇ ਨੇ, ਜਿਹੜੀ ਕਿਸੇ ਵੀ ਤਰੀਕੇ ਸਾਨੂੰ ਪਹੁੰਚਾ ਦਿੱਤਾ ਜਾਵੇ। ਸੋ ਜਦੋਂ ਇਹ ਚੀਜ਼ਾਂ ਆਉਂਦੀਆਂ ਹੈਗੀਆਂ ਵੈ ਤੇ ਦੈਨ ਆਫਕੋਰਸ ਉਹ ਕਾਮਯਾਬੀ ਤਾਂ ਮਿਲਣੀ ਨਹੀਂ, ਫਿਰ ਉਹ ਅਨਸਕਸੈਸਫੁਲ ਐਪਲੀਕੇਸ਼ਨ ਵੀ ਅਨਸਕਸੈਸਫੁਲ ਹੁੰਦੀ ਹੈ, ਫਿਰ ਉਹ ਚਾਹੇ ਪੰਜ ਬੈਂਡ ਵਾਲੀ ਹੈ ਚਾਹੇ ਸਾਢੇ ਪੰਜ ਬੈਂਡ ਵਾਲੀ ਹੈ, ਤੇ ਮੁੜ ਤੋਂ ਅਸੀਂ ਦੋਸ਼ ਕੱਢਦੇ ਹਾਂ ਦੂਜਿਆਂ ਦੇ ਵਿੱਚ ਕਿ ਵੀ ਆਹ ਦੂਜਾ ਬੰਦਾ ਠੀਕ ਹੈ ਨਹੀਂ, ਮੈਂ ਤਾਂ ਬਿਲਕੁਲ ਠੀਕ ਸੀ ਜੀ, ਮੈਂ ਉਹ ਵੀ ਮੇਰੇ ਕੋਲ ਤਾਂ ਪੰਜ ਸਾਢੇ ਪੰਜ ਬੈਂਡ ਹੈਗੇ, ਦੂਜਾ ਬੰਦਾ ਹੀ ਠੀਕ ਨਹੀਂ ਹੈ। ਸੋ ਇਸ ਕਰਕੇ ਕਿਸੇ ਵੀ ਸਟੂਡੈਂਟ ਨੇ ਜੇਕਰ ਬਾਹਰ ਜਾਣਾ ਹੈ ਇੱਥੇ ਆਇਲਸ ਦੇ ਵਿੱਚ 4 ਮਹੀਨੇ ਵੱਧ ਲਗਾ ਲਓ, ਇੱਥੇ ਜੇਕਰ ਤੁਹਾਡੇ ਕੋਲ ਬੇਸਿਕ ਆਇਲਸ ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਮੀਟ ਕਰਦੇ ਪਿਓ, ਨਾ ਤੁਹਾਨੂੰ ਪੜ੍ਹਾਈ ਸਮਝਣ ਦੇ ਵਿੱਚ ਕੋਈ ਦਿੱਕਤ ਆਉਣੀ ਹੈ, ਨਾ ਉੱਥੇ ਜਾ ਕਰਕੇ ਪੜ੍ਹਾਈ ਕੰਪਲੀਟ ਕਰਕੇ ਵਰਕ ਲੈਣ ਦੇ ਵਿੱਚ ਕੋਈ ਦਿੱਕਤ ਆਉਣੀ ਹੈ, ਨਾ ਹੀ ਉੱਥੇ ਕਾਮਯਾਬ ਹੋਣ ਦੇ ਵਿੱਚ ਦਿੱਕਤ ਆਉਣੀ। ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਇੱਥੋਂ ਸਟੂਡੈਂਟ ਬਾਹਰ ਜਾਂਦਾ ਇੱਕ ਨਵੇਂ ਵਿਆਹੇ ਇੱਕ ਨਵੇਂ ਜੰਮੇ ਬੱਚੇ ਔਰ ਇੱਥੋਂ ਇੱਕ ਸਟੂਡੈਂਟ 18 ਸਾਲਾਂ ਦਾ ਬਾਹਰ ਜਾ ਰਿਹਾ, ਦੋਵਾਂ 'ਚ ਕੋਈ ਫਰਕ ਹੈ ਨਹੀਂ, ਕਿਉਂਕਿ ਜਦੋਂ ਬੱਚਾ ਜੰਮਦਾ ਉਹ ਸਿਰਫ ਰੋਂਦਾ ਹੀ ਹੈ, ਬੋਲ ਨਹੀਂ ਹੁੰਦਾ ਕਿਉਂਕਿ ਉਹਦੇ ਕੋਲ ਲੈਂਗੁਏਜ ਨਹੀਂ ਹੁੰਦੀ, ਅਤੇ ਮਾਂ ਬਾਪ ਇੱਥੇ ਬੈਠੇ ਹੋਏ ਉਹਦੇ ਇਸ਼ਾਰੇ ਸਮਝਦੇ। ਜਦੋਂ ਬੱਚਾ ਬਾਹਰ ਜਾਂਦਾ ਉਹਦੇ ਵੀ ਦੋ ਪੱਖ ਹੈ, ਜੇਕਰ ਉਹਦੇ ਕੋਲ ਲੈਂਗੁਏਜ ਨਹੀਂ ਹੈਗੀ ਨਾ ਤਾਂ ਉਹਨੇ ਵੀ ਰੋ ਰੋ ਕੇ ਫੋਨ ਕਰਨਾ, ਬਟ ਅਨਫੋਰਚੁਨੇਟਲੀ ਉੱਥੇ ਮਾਂ ਬਾਪ ਨਹੀਂ ਹੁੰਦੇ ਕਿ ਜਿਹੜੇ ਮਾਂ ਬਾਪ ਜਿਹੜੇ ਸਟੂਡੈਂਟ ਨੂੰ ਉਸ ਬੱਚੇ ਦੇ ਇਸ਼ਾਰੇ ਸਮਝ ਕਰਕੇ ਉਸ ਬੱਚੇ ਨੂੰ ਇਹ ਸਮਝਾ ਸਕਣ ਕਿ ਹਾਂਜੀ ਕਿ ਵੀ ਆਹ ਸਾਡਾ ਬੱਚਾ ਆਹ ਚੀਜ਼ ਮੰਗਦਾ, ਉਹ ਉੱਥੇ ਬੈਠ ਕੇ ਰੋ ਕੇ ਫੋਨ ਕਰਦਾ ਕਿ ਜੀ ਡੈਡੀ ਜੀ ਮੇਰਾ ਆਹ ਨਹੀਂ ਆਇਆ ਅਤੇ ਡੈਡੀ ਮੇਰਾ ਉਹ ਨਹੀਂ ਆਇਆ। ਇੱਥੇ ਬੁੱਢੀ ਮਾਂ ਬੈਠੀ ਬੇਬੇ ਇਹ ਚੀਜ਼ ਦੇ ਗਮ ਦੇ ਵਿੱਚ ਸੋਚਦੀ ਰਹਿੰਦੀ ਹੈ, ਸਾਡੀ ਕਿਸ ਜਿੰਨੀ ਜਮ੍ਹਾਂ ਪੂੰਜੀ ਕਿਸੇ ਅਸੀਂ ਉਹ ਸਾਰੀ ਜਮ੍ਹਾਂ ਪੂੰਜੀ ਵੀ ਲਾਤੀ ਫਿਰ ਵੀ ਸਾਡਾ ਬੱਚਾ ਸੈੱਟ ਨਹੀਂ ਹੋਇਆ, ਬਟ ਅਸੀਂ ਉਹ ਅੰਸ਼ ਭੁੱਲ ਜਾਂਦੇ ਹਾਂ ਕਿ ਉਹ ਸ਼ੁਰੂਆਤ ਕਿੱਥੋਂ ਹੋਈ ਸੀ, ਉਹ ਸ਼ੁਰੂਆਤ ਤਾਂ ਉਸੇ ਆਇਲਸ ਟੈਸਟ ਕਲੀਅਰ ਨਾ ਹੋਣ ਕਰਕੇ ਹੋਈ ਸੀ, ਉੱਥੇ ਜਾ ਕਰਕੇ ਅਸੀਂ ਰੁਪਈਆ 5-7-10 ਲੱਖ ਰੁਪਈਆ ਫਾਲਤੂ ਖਰਚਣ ਨੂੰ ਤਿਆਰ ਹੋਏ ਹਾਂ, ਬਟ ਇੱਥੇ ਆਇਲਸ ਦਾ ਪ੍ਰੈਸ਼ਰ ਲੈਣ ਨੂੰ ਤਿਆਰ ਨਹੀਂ, ਜਿੱਥੇ ਕਿ ਮੇਰੇ ਯਾਰ ਦੋਸਤ ਹੈ, ਮੇਰੇ ਮਾਂ ਬਾਪ ਹੈ, ਮੇਰੇ ਸੱਜਣ ਹੈ, ਮੇਰੀ ਸੁਸਾਇਟੀ ਹੈ, ਮੇਰੇ ਕੋਲ ਇੱਥੇ ਟੀਚਰ ਦੀ ਸਪੋਰਟ ਹੈ, ਔਰ ਟੀਚਰਸ ਵੀ ਇੱਥੇ 5-5-10-10 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੋਚਿੰਗ ਕਰਾਉਣ ਨੂੰ ਤਿਆਰ ਹੋ ਜਾਂਦੇ ਆ, ਐਕਸਟਰਾ ਐਫਰਟ ਲਾਉਣ ਨੂੰ ਤਿਆਰ ਹੋ ਜਾਂਦੇ ਆ, ਜਦਕਿ ਉੱਥੇ ਬਾਹਰ ਘੰਟਿਆਂ ਦੇ ਹਿਸਾਬ ਨਾਲ ਡਾਲਰਾਂ ਦੇ ਵਿੱਚ ਪੇ ਕਰਦੇ ਜੋ, ਤਦ ਵੀ ਸਮਝ ਨਹੀਂ ਆਉਂਦੀ। ਦੂਸਰੀ ਚੀਜ਼ ਹੁੰਦੀ ਹੈ ਕਿ ਵੀ ਸਟੂਡੈਂਟ ਨੂੰ ਉੱਥੇ ਜਦੋਂ ਜਾਂਦਾ ਵੈ ਤੇ ਉੱਥੇ ਜਾ ਕਰਕੇ ਜਿਵੇਂ ਜਿਵੇਂ ਲੋਕਾਂ ਨੇ ਸਮਝਾਉਣਾ ਵਾ ਉਸ ਤਰੀਕੇ ਦੇ ਨਾਲ ਉਹ ਜਿਹੜਾ ਵੈ ਆਪਣੀਆਂ ਅੱਗੇ ਉਹ ਵੱਧਦਾ ਰਹਿੰਦਾ। ਤੁਸੀਂ ਚਾਹੇ ਸਿੰਗਾਪੁਰ ਚਲ ਜਾਓ, ਚਾਹੇ ਤੁਸੀਂ ਯੂਰਪ ਚਲ ਜਾਓ, ਸਾਈਪਰਸ ਦਾ ਵੀ ਬਹੁਤ ਉਹ ਪ੍ਰੋਪੋਗੰਡਾ ਕੀਤਾ ਵਿਦਾਊਟ ਆਇਲ ਜਾਓ ਜੀ, ਕਿਸੇ ਆਇਲ ਦੀ ਲੋੜ ਨਹੀਂ, ਐਂਡ ਉਹ ਲੋਕੀ ਜਿਹੜਾ ਉਸ ਚੀਜ਼ ਵੱਲ ਭੱਜਦੇ ਆ। ਆਇਲਸ ਨੂੰ ਤਾਂ ਨਜਾਇਜ਼ ਹਊਆ ਬਣਾਇਆ ਹੋਇਆ ਵਾ ਕਿ ਵੀ ਆਇਲਸ ਨੂੰ ਹੋ ਗਿਆ ਪਤਾ ਨਹੀਂ ਕੀ ਹੋ ਗਿਆ, ਮੈਨੂੰ ਗੱਲ ਦੱਸੋ ਤੁਸੀਂ ਸਿੰਗਾਪੁਰ ਵੀ ਚਲ ਜਾਓਗੇ, ਏਅਰਪੋਰਟ ਦੇ ਸਾਈਨ ਬੋਰਡ ਤੇ ਆਪ ਹੀ ਪੜ੍ਹਨੇ, ਆਪਣੀਆਂ ਅੱਖਾਂ ਨਾਲ ਹੀ ਪੜ੍ਹਨੇ ਆ, ਜਦੋਂ ਉੱਥੇ ਬਾਹਰ ਜਾਓਗੇ ਕਿਸੇ ਨੇ ਟੁੱਟੀ ਫੁੱਟੀ ਇੰਗਲਿਸ਼ ਬੋਲ ਕਰਕੇ ਆਪ ਹੀ ਟੈਕਸੀ ਕਰਨੀ ਹੈ, ਜਾਂ ਨੌਕਰੀ ਤੇ ਜਾਣਾ ਹੈ ਕਿਸੇ ਕਸਟਮਰ ਨੂੰ ਸਰਵ ਕਰੋਗੇ ਆਪ ਹੀ ਅੰਗਰੇਜ਼ੀ ਬੋਲੋਗੇ ਨਾ, ਕਿ ਉੱਥੇ ਜਾ ਕਰਕੇ ਵੀ ਕੋਈ ਬੰਦਾ ਨਾਲ ਉਹ ਏਜੰਟ ਨਾਲ ਤੁਰ ਤੁਰ ਕੇ ਉਹ ਚੀਜ਼ਾਂ ਕਰਾਊਗਾ, ਕਿ ਜਾਂ ਫਿਰ ਉਹ ਸਿੰਗਾਪੁਰ ਦੇ ਵਿੱਚ ਹਿੰਦੀ ਪੰਜਾਬੀ ਉਹ ਚਾਲੂ ਹੋ ਗਈ ਹੋਏਗੀ ਜੀ। ਸੋ ਇੱਦਾਂ ਤਾਂ ਨਹੀਂ ਹੈਗਾ। ਸੋ ਇੱਕੋ ਚੀਜ਼ ਹੈਗੀ ਹੈ ਕਿ ਵੀ ਦੈਟ ਬੇਸਿਕ ਰਿਕੁਆਇਰਮੈਂਟ ਇੰਗਲਿਸ਼ ਹੈ। ਇੱਕ ਵਾਰੀ ਜ਼ਰਾ ਉਹ ਸਟੂਡੈਂਟਸ ਬਾਰੇ ਸੋਚ ਕੇ ਦੇਖੋ ਜਿਹੜੇ ਮੈਡੀਕਲ ਐਂਟਰੈਂਸ ਐਗਜ਼ਾਮੀਨੇਸ਼ਨ ਇੱਥੇ ਇੰਡੀਆ 'ਚ ਦਿੰਦੇ ਨੇ, ਜਾਂ ਉਹਨਾਂ ਨੋਨ ਮੈਡੀਕਲ ਇੰਜੀਨੀਅਰ ਸਟੂਡੈਂਟਸ ਵਾਸਤੇ ਬਾਰੇ ਸੋਚ ਕੇ ਦੇਖੋ ਜਿਹੜੇ 10ਵੀਂ ਤੋਂ ਬਾਅਦ ਇੱਥੇ ਐਂਟਰੈਂਸ ਦੇ ਪੇਪਰ ਦੇਣੇ ਸ਼ੁਰੂ ਕਰ ਦਿੰਦੇ ਆ, 12ਵੀਂ ਵੀ ਕਲੀਅਰ ਕਰਦੇ ਆ, ਨਾਲ ਦੇ ਨਾਲ ਐਂਟਰੈਂਸ ਵੀ ਕਲੀਅਰ ਕਰਦੇ ਹਨ, ਉਹਦੇ ਬਾਅਦ 'ਚੋਂ ਹਰ ਸਾਲ ਲੱਖਾਂ ਸਟੂਡੈਂਟ ਜਿਹੜੇ ਆ ਅਪੀਅਰ ਹੁੰਦੇ ਆ ਉਸ ਐਂਟਰੈਂਸ ਟੈਸਟ ਦੇ ਵਿੱਚ, ਬਟ ਸਿਲੈਕਸ਼ਨ ਕੁਛ ਲੋਕਾਂ ਦੀ ਹੁੰਦੀ ਹੈ, ਕੁਛ ਚੰਦ 100 ਹਜ਼ਾਰ ਲੋਕਾਂ ਦੀ ਹੁੰਦੀ ਹੈ ਲੱਖਾਂ ਦੇ ਵਿੱਚੋਂ, ਬਟ ਉਹ ਫਿਰ ਵੀ ਹਿੰਮਤ ਨਹੀਂ ਹਾਰਦੇ, ਉਹ ਦੁਬਾਰਾ ਫਿਰ ਅੱਗੇ ਵਧਦੇ। ਐਂਡ ਜੇਕਰ ਅਸੀਂ ਆਪਣੇ ਬਾਹਰ ਜਾਣ ਦੀ ਗੱਲ ਕਰ ਲਈਏ ਕਿ ਜੀ ਇੱਥੇ ਮੈਨੂੰ ਫਿਊਚਰ ਨਜ਼ਰ ਨਹੀਂ ਆ ਰਿਹਾ ਬਟ ਮੈਨੂੰ ਬਾਹਰ ਫਿਊਚਰ ਨਜ਼ਰ ਆ ਰਿਹਾ ਵੈ, ਮੈਂ ਬਾਹਰ ਜਾ ਕਰਕੇ ਆਪਣਾ ਫਿਊਚਰ ਬਣਾਉਣਾ ਚਾਹੁੰਦਾ ਵਾ, ਜੇ ਮੈਂ ਬਾਹਰ ਜਾ ਕਰਕੇ ਫਿਊਚਰ ਬਣਾਉਣਾ ਚਾਹੁੰਦਾ, ਪਹਿਲੀ ਚੀਜ਼ ਆ ਜਾਂਦੀ ਹੈ ਆਇਲਸ। ਐਂਡ ਆਇਲਸ ਵਾਲੇ ਬੰਨੇ ਹੀ ਮੈਂ ਠੋਕ ਕਰਕੇ 2-4-5 ਮਹੀਨੇ ਲਾ ਕਰਕੇ ਤਿਆਰੀ ਨਹੀਂ ਕਰ ਪਾਉਂਦਾ, ਕਿਉਂਕਿ ਮੈਨੂੰ ਲੱਗਦਾ ਮੇਰਾ ਦੀ ਟਾਈਮ ਵੇਸਟ ਹੋ ਰਿਹਾ ਵਾ। ਅਰੇ ਬਾਬਾ, ਉਹ ਪਹਿਲਾ ਇੱਕ ਪੌੜੀ ਹੈ ਤੁਹਾਡੀ ਕਾਮਯਾਬੀ ਵਾਲੇ ਬੰਨੇ। ਅੱਜ ਜੇਕਰ ਮੈਂ ਆਸਟ੍ਰੇਲੀਆ ਦੀ ਗੱਲ ਕਰਦਾ, ਜਦੋਂ ਆਸਟ੍ਰੇਲੀਆ 2012 ਚਾਲੂ ਹੋਇਆ ਸੀ ਉਦੋਂ SVP ਦੇ ਵਿੱਚ ਉਹਨਾਂ ਨੇ ਦੁਬਾਰਾ ਕੈਟੇਗਰੀ ਸ਼ੁਰੂ ਕੀਤੀ ਸੀ, ਉਦੋਂ ਇਹ ਸਟੂਡੈਂਟ ਆਉਂਦੀ ਸੀ ਕਿ ਜੀ ਮੈਨੂੰ 5 ਬੈਂਡ ਦੇ ਦਿਓ ਜੀ,
5 ਬੈਂਡ ਦੇ ਨਾਲ ਕਰ ਦੋ ਉਦੋਂ ਲੋਕਾਂ ਨੂੰ 5 ਬੈਂਡ ਦੇ ਵਿੱਚ ਵੀ ਦਿੱਕਤ ਸੀ ਫਿਰ ਹੋ ਗਿਆ ਜੀ 5.5 ਬੈਂਡ ਦੇ ਉੱਤੇ ਕਰ ਦੋ ਜੀ 5.5 ਬੈਂਡ ਦੇ ਉੱਤੇ ਵੀ ਦਿੱਕਤ ਆਣੀ ਸ਼ੁਰੂ ਹੋ ਗਈ ਅੱਜ ਦੀ ਡੇਟ ਦੇ ਵਿੱਚ ਪਿਛਲੇ 1.5 ਸਾਲ ਤੋਂ ਸਿਰਫ ਮੈਂਡੇਟਰੀ ਰਿਕੁਆਇਰਮੈਂਟ ਹੋ ਗਈ ਹੈ ਜਾਂ 1 ਸਾਲ ਤੋਂ ਮੈਂਡੇਟਰੀ ਰਿਕੁਆਇਰਮੈਂਟ ਹੋ ਗਈ ਹੈ ਕਿ ਆਲਸ ਦੇ ਵਿੱਚ 6 ਬੈਂਡ ਚਾਹੀਦੇ ਹੁਣ ਸਾਰੀਆਂ ਐਪਲੀਕੇਸ਼ਨਸ 6 ਬੈਂਡ ਦੇ ਨਾਲ ਆ ਰਹੀਆਂ ਜੇਕਰ ਆਸਟ੍ਰੇਲੀਆ ਦੇ ਵਿੱਚ 6 ਬੈਂਡ ਦੇ ਨਾਲ ਚੱਲ ਸਕਦੀ ਹੈ ਤੇ ਉਹ ਕੈਨੇਡਾ ਦੇ ਵਿੱਚ ਕਿਉਂ ਨਹੀਂ ਚੱਲ ਸਕਦੀ ਜਾਂ ਉਹੀ ਸਟੂਡੈਂਟ ਜਿਹਨੇ 5.5 ਬੈਂਡ ਕੀਤੇ ਉਹ ਯੂਰਪ ਦੇ ਵਿੱਚ ਉਸ ਆਲਸ ਬੈਂਡ ਦੇ ਨਾਲ ਕਿਉਂ ਨਹੀਂ ਜਾ ਪਾਉਂਦੇ ਸਿੰਗਾਪੁਰ ਦੀ ਅਸੀਂ ਗੱਲ ਕਰਦੇ ਹਾਂ ਅਸੀਂ ਟਾਈਮ ਪਾਸ ਕਰਨ ਨੂੰ ਸਿੰਗਾਪੁਰ ਚਲੇ ਜਾਂਦੇ ਹਾਂ ਕਿ ਜੀ ਮੈਨੂੰ ਸਿੰਗਾਪੁਰ ਭੇਜ ਦਿਓ ਮੇਰਾ ਉਹ ਆਇਲਸ ਨਹੀਂ ਹੋ ਪਾ ਰਿਹਾ ਅਰੇ ਯਾਰ ਉਹ ਸਿਰਫ ਔਰ ਸਿਰਫ ਤੁਸੀਂ ਹਾਰ ਚੁੱਕੇ ਹੋ ਆਪਣੇ ਅੰਦਰੋਂ ਕਿ ਜੀ ਮੈਂ ਅਫਗਾਨੀ ਕੰਟਰੀ ਅਪਲਾਈ ਕੀਤਾ ਮੈਂ ਦੂਜੀ ਕੰਟਰੀ ਅਪਲਾਈ ਕੀਤਾ ਮੈਂ ਤੀਜੀ ਕੰਟਰੀ ਅਪਲਾਈ ਕੀਤਾ ਮੇਰੇ ਆਹ ਪੈਸੇ ਖਰਾਬ ਹੋ ਗਏ ਮੇਰਾ ਹੋ ਗਿਆ ਬਟ ਐਕਚੁਅਲੀ ਜੇਕਰ ਡਿਗ ਡਾਊਨ ਕਰ ਲਓ ਕਿ ਵੀ ਇਹ ਚੀਜ਼ ਦੇਖ ਲਓ ਕਿਤੇ ਪ੍ਰੋਫਾਈਲ ਆਪਣੀ ਦੇ ਵਿੱਚ ਕਮੀ ਤਾਂ ਨਹੀਂ ਦੂਸਰੇ ਬੰਦੇ ਨੇ ਫਿਰ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ ਬਟ ਅਸੀਂ ਆਪਣੀ ਪ੍ਰੋਫਾਈਲ ਨੂੰ ਕੀ ਸੁਧਾਰਿਆ ਜੇਕਰ ਅੱਜ ਬੈਠ ਕਰਕੇ ਅਸੀਂ ਦੁਬਾਰਾ ਅਪਲਾਈ ਕਰਨ ਦੀ ਗੱਲ ਕਰਦੇ ਹਾਂ ਜਦੋਂ ਅਸੀਂ ਗੱਲ ਕਰਦੇ ਹਾਂ ਮੈਂ ਬਾਹਰ ਜਾਣਾ ਮੈਂ ਪਿਓ ਦੀ ਸਾਰੀ ਪੂੰਜੀ ਜਿਹੜੀ ਉਹਦੀ ਸਾਰੀ ਜ਼ਿੰਦਗੀ ਦੀ ਸੇਵਿੰਗ ਹੈ ਉਹ ਲਗਾ ਕਰਕੇ ਜਾਣਾ ਔਰ ਜੇ ਮੈਂ ਇੰਗਲਿਸ਼ ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਹੈ ਜਿਹੜੀ ਕਿ ਉਹ ਇਸ ਕਰਕੇ ਰਿਕੁਆਇਰਮੈਂਟ ਹੈ ਕਿ ਭਾਈ ਬਾਹਰ ਜਾ ਕੇ ਜਦੋਂ ਆ ਕੇ ਪੜ੍ਹਨਾ ਵੈ ਉਦੋਂ ਪੜ੍ਹਾਇਆ ਵੀ ਇੰਗਲਿਸ਼ 'ਚ ਜਾਣਾ ਜਦੋਂ ਨੌਕਰੀ ਕਰਨੀ ਹੈ ਬੋਲਿਆ ਬੋਲਣਾ ਵੀ ਇੰਗਲਿਸ਼ ਦੇ ਵਿੱਚ ਪੈਣਾ ਹੈਗਾ ਉਹ ਚੀਜ਼ ਕਹਿੰਦੇ ਕਿ ਜਦੋਂ ਤੁਸੀਂ ਇਸ ਕੰਟਰੀ 'ਚ ਆਓ ਤਾਂ ਧੱਕੇ ਨਾ ਖਾਓ ਹੋਰ ਉਹਨਾਂ ਨੂੰ ਆਇਲਸ ਦਾ ਤੁਹਾਡੇ ਕੋਲੋਂ ਰਿਜ਼ਲਟ ਲੈ ਕਰਕੇ ਉਹਨਾਂ ਨੂੰ ਕੁਝ ਮੈਡਲ ਨਹੀਂ ਮਿਲ ਜਾਣੇਗੇ ਉਹਨਾਂ ਲਈ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਇੱਕ ਰੈਵਨਿਊ ਹੋ ਐਂਡ ਫਿਰ ਵੀ ਜਿਹੜਾ ਵਾ ਉਹ ਰਿਕੁਆਇਰਮੈਂਟ ਇੱਕ ਛੋਟੀ ਜਿਹੀ ਰਿਕੁਆਇਰਮੈਂਟ ਲਈ ਹੋਈ ਆ ਆਇਲਸ ਦੀ ਐਂਡ ਸਾਡੇ ਕੋਲ ਉਹ ਵੀ ਨਹੀਂ ਹੋ ਪਾਈ ਇਸੇ ਕਰਕੇ ਜਿਹੜੇ ਸਟੂਡੈਂਟਸ 5.5 ਬੈਂਡ ਦੇ ਹੁੰਦੇ ਆ ਉਹਨਾਂ ਨੂੰ ਕਾਫੀ ਵਾਰ ਜਿਹੜਾ ਵਾ ਘੱਟ ਸਕਸੈਸ ਰੇਟ ਜਾਂ ਨਮੋਸ਼ੀ ਦਾ ਸਾਹਮਣਾ ਕਰਨਾ ਅੱਜ ਜੇਕਰ ਮੈਂ ਕੈਨੇਡਾ ਦੀ ਗੱਲ ਕਰਦਾ SPP ਜੇਕਰ ਇੱਕ ਸਟੂਡੈਂਟ ਆਪਣਾ ਅਪਲਾਈ ਕਰ ਰਿਹਾ ਔਰ 3-3.5 ਲੱਖ ਰੁਪਇਆ ਉਹ ਫੀਸ ਭਰਦਾ ਵਾ 5 ਲੱਖ ਰੁਪਇਆ GST ਦਾ ਭਰਦਾ ਆਰਾਮ ਨਾਲ 7-8 ਲੱਖ ਰੁਪਇਆ ਲਾ ਕੇ ਚੱਲ ਜਾਂਦਾ ਵੇਅਰ ਜਿਹੜਾ ਬੱਚਾ 5-5 ਬੈਂਡ ਦੇ ਨਾਲ ਅਪਲਾਈ ਕਰਦਾ ਵਾ ਉਹ ਤੁਹਾਡਾ 10-15 ਲੱਖ ਰੁਪਇਆ ਲਗਾ ਕਰਕੇ ਫਿਰ ਹੀ ਜਾ ਪਾਉਂਦਾ ਐਂਡ ਉਹਦੇ ਵਿੱਚ ਵੀ ਉਹਨੂੰ ਸਕਸੈਸ ਰੇਟ ਜਿਹੜਾ ਹੈਗਾ ਵਾ 40-50% ਜਾਂ 60% ਹੀ ਸਕਸੈਸ ਰੇਟ ਹੁੰਦਾ ਸੋ ਇਸ ਕਰਕੇ ਥੋੜ੍ਹਾ ਜਿਹਾ ਆਇਲਸ ਵਾਲੇ ਬੰਦੇ ਦੂਰ ਲਗਾ ਕਰਕੇ ਜੇਕਰ ਅਪਲਾਈ ਕਰ ਲਓਗੇ ਓਵਰਆਲ 6 ਬੈਂਡ ਦੇ ਨਾਲ ਅਪਲਾਈ ਕਰ ਲਓਗੇ ਸਕਸੈਸ ਰੇਟ ਆਟੋਮੈਟਿਕਲੀ ਬਹੁਤ ਵਧੀਆ ਹੈਗਾ ਅੱਜ ਕੈਨੇਡਾ 'ਚ ਕੋਈ ਦਿੱਕਤ ਨਹੀਂ ਹੈ ਬਟ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਵਾ ਇਸ ਚੀਜ਼ ਨੂੰ ਵੀ ਅਮੈਂਡ ਕੀਤਾ ਜਾਵੇ ਯੂਰਪ ਦੇ ਵਿੱਚ ਅਸੀਂ ਗੱਲ ਕਰਦੇ ਯੂਰਪ ਪੰਜਾਬ ਦੇ ਜੀ ਯੂਰਪ ਦੇ ਵਿੱਚ ਆਇਲਸ ਦੀ ਰਿਕੁਆਇਰਮੈਂਟ ਜੀ ਭਾਈ ਚਲੇ ਤਾਂ ਜਾਓਗੇ ਜਾ ਕੇ ਕਰੋਗੇ ਕੀ ਨਾ ਕਿਸੇ ਨੇ ਪੱਕਾ ਹੋਣ ਦੇ ਵਿੱਚ ਕੋਈ ਮਦਦ ਕਰਨੀ ਹੈ ਤੇ ਨਾ ਕਿਸੇ ਨੇ ਕੰਮ ਦਵਾਉਣ 'ਚ ਮਦਦ ਕਰਨੀ ਹੈ ਉੱਥੇ ਪਹੁੰਚ ਕੇ ਕੀ ਮਿਲ ਜਾਣਾ ਕੁਛ ਵੀ ਨਹੀਂ ਮਿਲ ਜਾਣਾ ਸੋ ਇਸ ਕਰਕੇ ਜਿਹੜਾ ਹੈਗਾ ਵਾ ਜਦੋਂ ਤੁਸੀਂ ਆਪਣਾ ਅਪਲਾਈ ਕਰ ਰਹੇ ਹੋ ਚਾਹੇ ਕੰਡੀਸ਼ਨਲ ਆਫਰ ਲੈਟਰ ਵਾਸਤੇ ਅਪਲਾਈ ਕਰੋ ਪਲਾਨ ਕਰਕੇ ਚੀਜ਼ਾਂ ਕਰੋ ਅਨਪਲਾਨਡ ਚੀਜ਼ਾਂ ਅਨਪਲਾਨਡ ਤਰੀਕੇ ਦੇ ਨਾਲ ਚੱਲੋਗੇ ਤੁਹਾਨੂੰ ਕਦੀ ਵੀ ਕਾਮਯਾਬੀ ਹਾਸਲ ਨਹੀਂ ਹੋ ਸਕਦੀ ਇਹ ਮੇਰਾ ਪਰਸਨਲ ਓਪੀਨੀਅਨ ਹੈ ਮਾਫੀ ਚਾਹੁੰਦਾ ਜੇਕਰ ਜਿਹੜੇ ਅੱਜ ਵੀ ਲੋਕ ਕਹਿੰਦੇ ਆ ਕਿ ਜੀ ਮੈਨੂੰ ਆਇਲਸ ਤੋਂ ਬਿਨਾਂ ਹੀ ਜਾਣਾ ਉਹ ਉਹਨਾਂ ਦੀ ਆਪਣੀ ਮਰਜ਼ੀ ਹੈ ਜੀ ਤੁਹਾਡੀ ਆਪਣੀ ਜ਼ਿੰਦਗੀ ਹੈ ਮੇਰਾ ਕੰਮ ਸੀ ਇੱਕ ਵਾਰ ਸਮਝਾਉਣਾ ਔਰ ਉਹ ਮੈਂ ਸਮਝਾਉਣਾ ਆਪਣਾ ਫਰਜ਼ ਸਮਝਿਆ ਕਿ ਵੀ ਆਇਲਸ ਕਰਕੇ ਜਾਓਗੇ ਕਿਉਂਕਿ ਮੈਂ ਜਦੋਂ ਇਹ ਆਸਟ੍ਰੇਲੀਆ ਕੈਨੇਡਾ ਯੂਰਪ UK ਟੂਰ ਕੀਤਾ ਸੀ ਔਰ ਇਹ ਸਕਸੈਸਫੁਲ ਐਂਡ ਅਨਸਕਸੈਸਫੁਲ ਦੋਵੇਂ ਤਰੀਕੇ ਦੇ ਸਟੂਡੈਂਟਸ ਮਿਲੇ ਇੱਕੋ ਸ਼ਹਿਰ ਦੇ ਵਿੱਚ ਬੈਠੇ ਇੱਕ ਸਟੂਡੈਂਟ ਕਹਿ ਰਿਹਾ ਭਾਜੀ ਅਸੀਂ ਤਾਂ ਵੀਕ ਦਾ ਜੀ $500-700 ਕਮਾ ਰਹੇ ਹਾਂ ਦੂਜੇ ਬੰਦੇ ਸਟੂਡੈਂਟ ਮਿਲਦਾ ਉਹ ਕਹਿੰਦਾ ਜੀ ਕਿ ਵੀ ਭਾਜੀ ਇੱਥੇ ਤਾਂ ਕੰਮ ਹੀ ਬੜਾ ਔਖਾ ਮਿਲਦਾ ਵਾ 2 ਵਾਰੀ ਕਲੀਨਿੰਗ ਜੋਬ ਮਿਲੀ ਸੀ ਬਟ ਉਹ ਉੱਥੇ ਗੱਲ ਨਹੀਂ ਬਣੀ ਬੜਾ ਖੂਨ ਚੂਸਦੇ ਆ ਕੱਢ ਦਿੱਤਾ ਗਿਆ ਉਹ ਐਕਚੁਅਲ 'ਚ ਜਦੋਂ ਉਹਦੇ ਕਰਕਸ ਸੁਣੇ ਤਾਂ ਇਹ ਆਇਆ ਕਿ ਵੀ ਜਿਹੜਾ ਬੰਦਾ ਪੈਸੇ ਕਮਾ ਰਿਹਾ ਉਹਨੂੰ ਇੰਗਲਿਸ਼ ਬਹੁਤ ਵਧੀਆ ਆਉਂਦੀ ਹੈ ਜਿਹੜੇ ਬੰਦੇ ਨੂੰ ਕੱਢ ਦਿੱਤਾ ਗਿਆ ਇਸੇ ਕਰਕੇ ਕੱਢ ਦਿੱਤਾ ਗਿਆ ਕਿ ਵੀ ਉਹਦੇ ਬੋਸ ਨੇ ਉਹਨੂੰ 2-4 ਚੀਜ਼ਾਂ ਕਰਨ ਨੂੰ ਕਿਹਾ ਬਟ ਅੰਗਰੇਜ਼ੀ ਸਮਝ ਨਹੀਂ ਆਈ ਜੋ ਕਿਹਾ ਗਿਆ ਉਹ ਪੁੱਠਾ ਕਰਦਾ ਸੋ ਆਫ ਕੋਰਸ ਉਹਨੂੰ ਕੱਢਿਆ ਹੀ ਜਾਣਾ ਵਾ ਸੋ ਲੈਂਗੁਏਜ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਤੁਹਾਡੀ ਕਾਮਯਾਬੀ ਦੇ ਵਿੱਚ ਤੁਹਾਨੂੰ ਉੱਥੋਂ ਦੀ ਭਾਸ਼ਾ ਨਹੀਂ ਆਉਂਦੀ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ ਤੁਸੀਂ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ ਸੋ ਇਸ ਕਰਕੇ ਕਾਮਯਾਬੀ ਵਾਸਤੇ ਲੋਕਲ ਲੈਂਗੁਏਜ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਸੀਂ ਵਰਲਡ ਦੇ ਕਿਸੇ ਵੀ ਕੋਨੇ 'ਚ ਚਲ ਜਾਓ ਤੁਸੀਂ ਪੰਜਾਬ 'ਚ ਲੈ ਲਓ ਗੁਜਰਾਤ 'ਚ ਲੈ ਲਓ ਤੁਸੀਂ ਹਰਿਆਣਾ ਦੇ ਵਿੱਚ ਚਲ ਜਾਓ ਤੁਸੀਂ ਆਪਣਾ UK ਚਲੇ ਜਾਓ ਤੁਸੀਂ ਕੈਨੇਡਾ ਚਲ ਜਾਓ USA ਚਲ ਜਾਓ ਨਿਊਜ਼ੀਲੈਂਡ ਚਲ ਜਾਓ ਆਸਟ੍ਰੇਲੀਆ ਚਲ ਜਾਓ ਜਰਮਨ ਚਲ ਜਾਓ ਸਪੇਨ ਚਲ ਜਾਓ ਜਾਂ ਫਰਾਂਸ ਚਲ ਜਾਓ ਕਿਤੇ ਵੀ ਚਲੇ ਜਾਓ ਲੈਂਗੁਏਜ ਮੈਟਰਸ ਐਂਡ ਲੈਂਗੁਏਜ ਕੋਈ ਇਹ ਨਹੀਂ ਕਹਿੰਦੇ ਕਿ ਜੀ 100 ਤਰੀਕੇ ਦੇ ਟੈਸਟ ਦੇ ਕੇ ਜਾਓ ਇੱਕੋ ਟੈਸਟ ਕਹਿੰਦੇ ਕਿ ਭਾਈ ਇੰਗਲਿਸ਼ ਬੋਲਣੀ ਆਉਂਦੀ ਹੈ ਕਿਉਂਕਿ ਜੇ ਇੰਗਲਿਸ਼ ਬੋਲਣੀ ਆਉਂਦੀ ਹੈ ਵਰਲਡ 'ਚ ਕਿਤੇ ਵੀ ਕਾਮਯਾਬ ਹੋ ਸਕਦੀ ਹੈ ਅੱਗੇ ਵਧਿਆ ਜੀ 6 ਸਾਲ ਦਾ ਇੱਕ ਗੈਪ ਐਕਸੈਪਟਿਡ ਹੈ ਕਿਸੇ ਵੀ ਡਿਗਰੀ ਵਾਸਤੇ ਜਾਂ ਨਹੀਂ 6 ਸਾਲ ਦਾ ਗੈਪ ਜਿਹੜਾ ਜੀ ਉਹ ਕਿਤੇ ਵੀ ਐਕਸੈਪਟਿਡ ਨਹੀਂ ਹੁੰਦਾ ਮੇਨ ਹੈ ਕਿ ਵੀ ਜੇਕਰ ਗ੍ਰੈਜੂਏਸ਼ਨ ਕੀਤੀ ਹੈ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕੰਮ ਕਰ ਰਹੇ ਹੋ ਪੜ੍ਹਾਈ ਛੱਡੇ ਹੋਏ ਆ 6 ਸਾਲ ਹੋ ਗਏ ਬਟ ਕੁਛ ਨਾ ਕੁਛ ਕਰ ਰਹੇ ਹੋ ਪਿਛਲੇ 6 ਸਾਲ ਤੋਂ ਦੈਟ ਮੇਕਸ ਲੋਟ ਆਫ ਸੈਂਸ ਐਂਡ ਉਹਦੇ ਤੁਹਾਨੂੰ ਡਾਕੂਮੈਂਟੇਸ਼ਨ ਪ੍ਰੋਵਾਈਡ ਕਰਨੀ ਪਏਗੀ ਤੁਸੀਂ ਅਪਲਾਈ ਕਰ ਸਕਦੇ ਹੋ ਜਤਿੰਦਰ ਜੀ ਬਟ ਆਇਲਸ ਤੋਂ ਬਿਨਾਂ ਅਪਲਾਈ ਨਾ ਕਰੋ ਦੈਨ ਆਫਟਰ ਦ ਚੌਧਰੀ ਜੀ ਕਹਿੰਦੇ ਸਰ ਆਈਵ ਸਬਮਿਟਿਡ ਮਾਈ ਫਾਈਲ 13 ਜੁਲਾਈ ਫੋਰ ਕੈਨੇਡਾ
चांसेस ऑफ गेटिंग रिजेक्शन ड्यू टू रश, देखो जी रश ज्यादा है, सो रश दे विच जो पहले जरा एम्बेसी का टर्न अराउंड टाइम 15 दिन होंगे सी, आज की डेट 4 तो 8 वीक हो गया वै, सो ये दोवें प्रॉबेबिलिटीज होंगे, रश दे विच कट्ठे एप्लीकेशन रिजेक्ट भी हो सकती हैं तो कट्ठिया एप्लीकेशन एक्सैप्ट भी हो सकती हैं। सो ये है कि भी उस गुरु महाराज अगर अरदास करो, सारे कंसल्टेंट्स या सारे जे अपने मेरे वीर है फॉलोअर्स है उन्होंने जरा गा कि इस वे बहुत ज्यादा ड्रीम सजाए हुए हैं, अरदासा कर रहे हैं गुरु महाराज अगे कि जी उन्होंने सपने सच हो, तो मैं परसनली आप उस परमात्मा अकालपुरख अपना जरा अगर यही अरदास कराँगा कि भी परमात्मा थोड़े तो सारे सपने पूरे करे, सारे कंसल्टेंट जिन्होंने इन्नी मेहनत की हुई है सारे रिजल्ट वधिया मिलन, हूँ अगे जुलाई एंड तक मेरा ख्याल है कि भी मेजर रिजल्ट जे आउट हो जाएंगे या ऑगस्ट फर्स्ट वीक आउट हो जाएंगे, क्योंकि एम्बेसी जी है अप्रोक्सीमेटली 8 हफ्ते इस वे लगा रही है, बट जी है फीडबैक वो इस वे तक बहुत ज़्यादा पॉजिटिव है, एप्लीकेशन की जी रिजैक्शन हैगी है वह बहुत घट गई है, एंड जो वीजा लग रहे हैं। मन्नत गिल जी कहते सर मैं ग्रैजुएशन की 2015 आर्ट्स कंप्यूटर साइंस इंग्लिश लिटरेचर फिजिकल एजुकेशन नाउ आई एम डूइंग जॉब, इफ पॉसिबल इट इज इट पॉसिबल दैट आई अप्लाई फॉर स्टडी वीजा इन कैनेडा विद गैप ऑफ 2 ईयर्स एंड इफ आई अप्लाई विच कोर्स विल बी गिवन टू मी वैन यू वेलकम टू लुधियाना। हजे मेरा लुधियाना का मन्नत जी कोई भी उस स्कैड्यूल नहीं गा, कल तुसी ऑफिस जा सकते हो, कल उत्थे रोहित सेठी बैठे होंगे उन्होंने तुसी अपनी डॉक्यूमेंट्स दिखा करके देख सकते हैं कि भी आइल्स दे विच तुहाडा स्कोर देख लेंगे, जे आइल्स स्कोर वधिया वै तो हाई चांसिस दैट वी विल टेक द एप्लीकेशन। गगनदीप संधु कहते सर मैं GNM की है प्लस टू वोकेशनल स्ट्रीम 69% ओवरऑल 6 बैंड आइल्स 6 बैंड है एंड ऑस्ट्रेलिया का हो सकता है 6 बैंड्स है, बिल्कुल असं चाहे ऑस्ट्रेलिया या कैनेडा एप्लीकेशन एक्सैप्ट करेंगे। प्रीत गिल जी कहते आई हैव डन माय 12th इन कॉमर्स 50% मार्क्स एंड आई चेंज माई स्ट्रीम बाय डूइंग 2 ईयर्स ITI विद 78% मार्क्स एंड 2 ईयर डिप्लोमा सिविल इंजीनियरिंग विद लीड 72% 2015 एंड गॉट 6.5 एंड नॉट लेस देन 6 इन ईच। Will I am able to study in Canada? Yes, you are able to study in Canada because IELTS which bands ne hai ne percentage bhi theek hai gaya. Ashu Dhiman ji kehnde hai ji ki bhi can I visit abroad to the work permit only please. Ashu ji apne aap sheeshe mure khad ke apne aap ne ek cheez da sawal zarur puchyo ki bhi edan diyan mere vich ki 5 khoobiyan haiyan ne ya mere ch edan da kehda skill hai jehda utthe baithe hoye students de vich nahi haga ya utthe baithe lokan de vich nahi haga ki bahar di ik company mainu hi inni bheed de vichon kyon pick karegi apne ko kam karan waste te jekar jawab milda hai te haan ji bilkul ja sakde ho but assi ESS global de utte koi bhi advice ore bare nahi dinne ha na hi us cheez da application process karde ha because assi authorized nahi us cheez waste te ore waste tuhanu koi na koi consultant banna padna hai but aam taur te assi dekhde ha work permit de naam te batheriyan thaggiyan thoriyan hundiyan ठगिया ठगिया मैं कहना बखाना नहीं करता तुम आप करवाते हो क्योंकि तुम्हें दिसदा होंगे अंदरों चानन होंगे कि मेरा काम नहीं होना बट फिर भी असं जरा है कि उधर वाले भजते हैं एंड उस शॉर्टकट रस्ता अपना के चक्कर के अपने पैसे गवा बैठते हैं। रणजीत गिर कहते हैं जी कि जनवरी इनटेक लिए कैनेडा कोई कोर्स कोई रूल्स चेंज हो रहे हैं नहीं चेंज हो रहे जी। सोनिया जामा जी कहते कैन यू क्लैरिफाई नहीं द एक्सप्रेस एंट्री सिस्टम PR है जी एंड वो असं नहीं एक्सप्लेन कर सकते। सूरज सैनी कहते हैं When will be January intake started? It's already started. Suraj Gurpreet Singh कहते हैं कि September intake के वीजा आने शुरू हो गए ने, बिल्कुल शुरू हो गए ने जी। Then फिर सावन कन्यान जी कहते हैं जी कैन आई गो अब्रॉड आफ्टर 10th और विदाउट आर्स, सो मैं विदाउट आर्स बन हो रही लंबी चौड़ी गल करके हटे हाँ, जो फिर भी विदाउट आर्स करना ट्राई करना चाहते हो अपलाई करना चाहते हो कर सकते हो। एक चीज़ होर एड ऑन कर देना कि भी बाहर जाण दी जो गल आती है हर कोई बंदा अपना बाहर जाण दा सुपना सच कर सकता है, शर्त यह है तुहाडे एक्शन जिहड़े गए राइट डायरेक्शन वाले बने हैगे कि नहीं हैगे, शॉर्टकट अपनाते पे हो कि रिक्वायरमेंट पूरी करके सोचते अपलाई कर रहे हो या फिर सिर्फ सिर्फ फाहा वरते पे हो अपलाई करते पे हो, क्योंकि वीजा लैन वास्ते रिक्वायरमेंट है, अपलाई करने वास्ते कोई रिक्वायरमेंट नहीं, अपलाई करने वास्ते एम्बेसी फीस भरो, एप्लीकेशन फार्म भरो, पासपोर्ट जमा करा दो, वीजा लगना है वो वीजा कल्ला अपलाई किया जी पूरा रिजल्ट तो फिर मिल ही जाता है। हाँ खाना पूर्ति करने वास्ते 4-5 कागज भी पा देना कि धक्का लगना है 0.1% लग जूगा अदरवाइज तो कुछ नहीं हो रहा। वीजा लैन वास्ते सैट चैकलिस्ट हैगी है जी, जेकर उन्होंने फॉलो करके अपलाई कर दो तो चांसिस ऑटोमैटिकली जो है वो सोने हो जाते हैं। लास्ट सवाल है जी जग बल भाजी कहते जी BCOM की 6 बैंड है, सो BCOM की है जेकर एंड 6 बैंड है ऑस्ट्रेलिया वास्ते भी अपलाई कर सकते हो एज वेल एज कैनेडा वास्ते भी। स्टूडेंट
ਜਿੰਨੇ ਵੀ ਕਾਫੀ ਸਾਰੇ ਹੋਰ ਮੈਸੇਜ ਆਏ ਨੇ ਕੈਨੇਡਾ ਦਾ ਸਪਾਊਸ ਵੀਜ਼ਾ ਮੇਰੇ ਸਾਹਮਣੇ ਦਿਸ ਰਿਹਾ ਸੋ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਕੈਨੇਡਾ ਦਾ ਸਪਾਊਸ ਵੀਜ਼ਾ ਹਾਂਜੀ ਕੈਟੇਗਰੀ ਹੈ ਪਹਿਲੀ ਚੀਜ਼ ਤੇ ਕਿ ਵੀ ਸਪਾਊਸ ਵੀਜ਼ਾ ਨਾਮ ਦੀ ਕੋਈ ਕੈਟੇਗਰੀ ਨਹੀਂ ਹੈ ਸਪਾਊਸ ਵੀਜ਼ਾ ਨਾਮ ਦੀ ਕੋਈ ਵੀ ਵੀਜ਼ਾ ਨਹੀਂ ਹੈ ਡਿਪੈਂਡੈਂਟ ਵੀਜ਼ਾ ਹੁੰਦਾ ਕਿ ਵੀ ਦੈਟ ਮੈਂ ਵਹਿ ਕਿ ਮੇਰਾ ਸਪਾਊਸ ਮੇਰੇ ਨਾਲ ਵੀਜ਼ਾ ਲੈ ਕਰਕੇ ਐਜ਼ ਅ ਡਿਪੈਂਡੈਂਟ ਜਾ ਸਕਦਾ ਕਿ ਨਹੀਂ ਜਾ ਸਕਦਾ ਯੈਸ ਕੈਨੇਡਾ ਦੇ ਵਿੱਚ ਰੈਗੂਲੇਸ਼ਨ ਹੈ ਤੁਸੀਂ ਅਪਲਾਈ ਕਰ ਸਕਦੇ ਹੋ ਬਟ ਅਨਫੋਰਚੁਨੇਟਲੀ ਪੰਜਾਬ ਤੋਂ ਕਿਸੇ ਵੀ ਐਪਲੀਕੇਸ਼ਨ ਨੂੰ ਮੈਂ ਸਕਸੈਸ ਹੁੰਦੇ ਹਜੇ ਤੱਕ ਨਹੀਂ ਦੇਖਿਆ ਸੋ ਮੈਂ ਸਟਰੋਂਗਲੀ ਰਿਕਮੈਂਡ ਕਰਾਂਗਾ ਸਟੂਡੈਂਟਸ ਨੂੰ ਕਿ ਵੀ ਜਦੋਂ ਤੁਸੀਂ ਪੰਜਾਬ ਤੋਂ ਆਪਣੀ ਐਪਲੀਕੇਸ਼ਨ ਅਪਲਾਈ ਕਰ ਰਹੇ ਹੋ ਸੋ ਬਿਲਕੁਲ ਜਿਹੜਾ ਹੈਗਾ ਵੈ ਕਿ ਵੀ ਇਸ ਵਾਸਤੇ ਨਾ ਅਪਲਾਈ ਕਰੋ ਆਪਣਾ ਜਿਹੜਾ ਵਾ ਆਪਣੇ ਸਪਾਊਸ ਦੇ ਨਾਲ ਪੂਰਾ ਡਿਪੈਂਡੈਂਟ ਐਪਲੀਕੇਸ਼ਨ ਨਾ ਲਗਾਓ ਕਿਉਂਕਿ ਸਕਸੈਸ ਰੇਟ ਨੈਗਲੀਜੀਬਲ ਹੈ ਹਜੇ ਤੱਕ ਕਿਸੇ ਦਾ ਲੱਗਦੇ ਦੇਖਿਆ ਨਹੀਂ ਅੱਗੇ ਤੁਸੀਂ ਆਪਣਾ ਪੜਿਆ ਵਿਚਾਰੋ ਕਿ ਵੀ ਸਿਰਫ ਅਪਲਾਈ ਕਰਨਾ ਹੈ ਕਿ ਵੀਜ਼ਾ ਦੀ ਰੈਗੂਲੇਸ਼ਨ ਨੂੰ ਫੋਲੋ ਕਰਨਾ ਤੁਸੀਂ ਅੱਗੇ ਕੈਨੇਡਾ ਦਾ ਜਨਵਰੀ ਇਨਟੇਕ ਦੇ ਦਾਖਲੇ ਸ਼ੁਰੂ ਹੋ ਚੁੱਕੇ ਹੈ ਐਡਮਿਸ਼ਨ ਸ਼ੁਰੂ ਹੋ ਚੁੱਕੀਆਂ ਜਿੰਨਾ ਕੁ ਰਸ਼ ਹੈ ਕਾਫੀ ਲੋਕਾਂ ਦੇ ਜਿਹੜੇ ਸਪਟੈਂਬਰ ਦੇ ਵਿੱਚ ਆਪਣੇ ਐਡਮਿਸ਼ਨਸ ਪੂਰੀਆਂ ਨਹੀਂ ਹੋ ਪਈਆਂ ਉਹ ਜਨਵਰੀ ਵਾਸਤੇ ਅਪਲਾਈ ਕਰ ਰਹੇ ਨੇ ਸੋ ਕੋਈ ਵੀ ਸਟੂਡੈਂਟ ਜਿਹੜੇ ਹਜੇ ਆਇਲਸ ਦਾ ਰਿਜ਼ਲਟ ਦੀ ਹਜੇ ਵੀ ਵੇਟ ਕਰ ਰਹੇ ਹਨ ਦੁਬਾਰਾ ਅਪਲਾਈ ਕਰਨਾ ਕਰਦੇ ਪਏ ਹੈ ਐਂਡ ਉਹ ਅੱਗੇ ਜਨਵਰੀ ਇਨਟੇਕ ਮਿਸ ਨਹੀਂ ਕਰਨਾ ਚਾਹੁੰਦੇ ਉਹਨਾਂ ਵਾਸਤੇ ਹੁਣੇ ਰਾਈਟ ਟਾਈਮ ਹੈ ਟਾਈਮ ਰਹਿੰਦੇ ਹੋਏ ਤੁਸੀਂ ਆਪਣਾ ਅਪਲਾਈ ਕਰਦੇ ਹੋ ਤੇ ਤੁਹਾਨੂੰ ਜਿਹੜੀ ਆਪਣਾ ਮਨਚਾਹਾ ਕੋਰਸ ਐਂਡ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਕੋਰਸ ਐਂਡ ਕਾਲਜ ਔਰ ਯੂਨੀਵਰਸਿਟੀ ਸਿਲੈਕਟ ਕਰਨ ਦਾ ਮੌਕਾ ਮਿਲ ਜਾਂਦਾ ਤੇ ਜਿੰਨਾ ਜ਼ਿਆਦਾ ਤੁਸੀਂ ਲੇਟ ਹੋਵੋਗੇ ਉਹ ਲੇਟ ਦੇ ਵਿੱਚ ਇੱਕੋ ਚੀਜ਼ ਆਉਂਦੀ ਹੈ ਤੇ ਫਿਰ ਰਹਿੰਦ ਖੂੰਹ ਜੋ ਵੱਜ ਜਾਂਦੀ ਹੈ ਉਹਦੇ ਵਿੱਚ ਹੀ ਬੰਦੇ ਨੂੰ ਕੰਪਰੋਮਾਈਜ਼ ਔਰ ਸੈਕਰੀਫਾਈਸ ਕਰਨਾ ਪੈਂਦਾ ਆਸਟ੍ਰੇਲੀਆ ਦੀ ਗੱਲ ਕਰ ਲੈਂਦੇ ਹਾਂ ਆਸਟ੍ਰੇਲੀਆ ਤੁਸੀਂ 12ਵੀਂ ਪਾਸ ਦੇ ਗ੍ਰੈਜੂਏਟ ਹੋ ਆਇਲਸ ਤੁਹਾਨੂੰ ਓਵਰਆਲ 6 ਬੈਂਡ ਚਾਹੀਦਾ ਹੀ ਚਾਹੀਦਾ ਜੇ ਪੀਟੀ ਕੀਤੀ ਹੈ ਤੇ 51 ਨੰਬਰ ਚਾਹੀਦੇ ਹੀ ਚਾਹੀਦੇ ਸੋ ਜੇਕਰ ਤੁਹਾਡੇ ਕੋਲ ਇਹ 6 ਨੰਬਰ ਹੈ ਤੁਸੀਂ ਵਿਆਹੇ ਜੇ 12ਵੀਂ ਕੀਤੀ ਹੈ ਚਾਹੇ ਤੁਹਾਡਾ ਤੁਸੀਂ 12ਵੀਂ ਤੋਂ ਬਾਅਦ ਵੀ ਆਪਣਾ ਵਿਆਹ ਹੋਇਆ ਤੁਹਾਡਾ ਸਪਾਊਸ ਨੂੰ ਐਜ਼ ਅ ਡਿਪੈਂਡੈਂਟ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਗ੍ਰੈਜੂਏਟ ਹੋ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ ਹੋਰ ਰਿਊਮਰਸ ਆਸਟ੍ਰੇਲੀਆ ਬਾਰੇ ਫੈਲਾਈਆਂ ਜਾਂਦੀਆਂ ਕਿ ਜੀ ਜਿਹੜਾ ਹੈਗਾ ਵੈ ਕਿ ਵੀ ਸਪਾਊਸ ਦੀ ਪੜ੍ਹਾਈ ਲਿਖਾਈ 10ਵੀਂ ਹੈ ਜੀ ਅਤੇ ਉਹ ਨਾਲ ਨਹੀਂ ਜਾ ਸਕਦਾ ਬੜੇ ਕੰਸਲਟੈਂਟਸ ਵੱਲੋਂ ਵੀ ਇਹ ਚੀਜ਼ ਕਹੀ ਜਾਂਦੀ ਹੈ ਇਹ ਕਿਤੇ ਦਾ ਵੀ ਕਾਨੂੰਨ ਨਹੀਂ ਗਾ ਸਿਰਫ ਔਰ ਸਿਰਫ ਇੱਕੋ ਚੀਜ਼ ਦੀ ਰਿਕੁਆਇਰਮੈਂਟ ਹੈ ਕਿ ਵੀ ਤੁਹਾਡੀ ਅੰਡਰਸਟੈਂਡਿੰਗ ਵਧੀਆ ਹੋਣੀ ਚਾਹੀਦੀ ਹੈ ਤੁਹਾਡਾ ਜਿਹੜਾ ਹੈਗਾ ਵੈ ਲੀਗਲੀ ਤੁਸੀਂ ਇੱਕ ਦੂਜੇ ਨਾਲ ਮੈਰਿਡ ਹੋਣੇ ਚਾਹੀਦੇ ਹੋ ਤੁਸੀਂ ਉਹ ਸਾਰੇ ਸਫੀਸ਼ੀਐਂਟ ਪਰੂਫ ਦਿਓ ਕਿ ਹਸਬੈਂਡ ਵਾਈਫ ਦੀ ਤਰ੍ਹਾਂ ਇੱਕੋ ਛੱਤ ਥੱਲੇ ਤੁਸੀਂ ਰਹਿ ਰਹੇ ਹੋ ਜਦੋਂ ਦਾ ਤੁਹਾਡਾ ਵਿਆਹ ਹੋਇਆ ਹੋਰ ਕੋਈ ਵੀ ਰਿਕੁਆਇਰਮੈਂਟ ਨਹੀਂ ਕੈਨੇਡਾ ਦਾ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ 3 ਤਰੀਕੇ ਦੀਆਂ ਚੈੱਕਲਿਸਟ ਹੈਗੀਆਂ ਉਹਨਾਂ ਦੇ ਅੰਡਰ ਅਪਲਾਈ ਕਰ ਸਕਦੇ ਹੋ SPP 'ਚ ਅਪਲਾਈ ਕਰ ਸਕਦੇ ਹੋ ਜਨਰਲ 'ਚ ਕਰ ਸਕਦੇ ਹੋ ਯੂਨੀਵਰਸਿਟੀ ਕੈਟੇਗਰੀ 'ਚ ਅਪਲਾਈ ਕਰ ਸਕਦੇ ਹੋ ਕੈਨੇਡਾ ਔਰ ਆਸਟ੍ਰੇਲੀਆ ਉਹਦੇ ਜਿਹੜਾ ਹੈਗਾ ਵੈ ਜਨਵਰੀ ਵਾਸਤੇ ਐਡਮਿਸ਼ਨਸ ਓਪਨ ਹੋ ਚੁੱਕੀ ਹੈ ESS ਗਲੋਬਲ ਦੇ ਕਿਸੇ ਵੀ ਆਫਿਸਿਸ 'ਚ ਜਾ ਕਰਕੇ ਤੁਸੀਂ ਆਪਣੀ ਐਪਲੀਕੇਸ਼ਨ ਦਰਜ ਕਰ ਸਕਦੇ ਹੋ ਜੇਕਰ ਆਸਟ੍ਰੇਲੀਆ ਵਾਸਤੇ ਕਰਨਾ ਚਾਹੁੰਦੇ ਹੋ ਆਸਟ੍ਰੇਲੀਆ ਦਾ ਕਿ ਨਵੰਬਰ ਇਨਟੇਕ ਦੇ ਦਾਖਲੇ ਆਲਰੇਡੀ ਖੁੱਲ ਚੁੱਕੇ ਹੋਏ ਨੇ ਐਂਡ ਆਪਣੀ ਐਪਲੀਕੇਸ਼ਨ ਦਰਜ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਆਸਟ੍ਰੇਲੀਆ ਦਾ ਪ੍ਰੋਸੈਸ 4 ਤੋਂ 6 ਮਹੀਨੇ ਟੋਟਲ ਲੱਗਦੇ ਆ ਕਿਸੇ ਵੀ ਐਪਲੀਕੇਸ਼ਨ ਨੂੰ ਸਕਸੈਸਫੁਲ ਹੋਣ ਲੱਗਿਆ ਸੋ ਇਸ ਕਰਕੇ ਉਹਦਾ ਪ੍ਰੋਸੈਸ 4 ਤੋਂ 8 ਹਫ਼ਤੇ ਦਾ 4 ਤੋਂ 6 ਹਫ਼ਤੇ ਦਾ ਆਫਰ ਲੈਟਰ ਆਉਂਦਾ ਫਿਰ ਉਹਦੇ ਬਾਅਦ 'ਚ GTE ਦਾ ਪ੍ਰੋਸੈਸ ਹੈ GTE ਦਾ ਪ੍ਰੋਸੈਸ ਤੋਂ ਬਾਅਦ ਤੁਸੀਂ ਫੀਸ ਟ੍ਰਾਂਸਫਰ ਕਰਾਉਂਦੇ ਹੋ ਦੈਨ ਫਾਈਲ ਹਾਈ ਕਮਿਸ਼ਨ ਜਾਂਦੀ ਹੈ ਐਂਡ ਹਾਈ ਕਮਿਸ਼ਨ ਜਿੰਨਾ ਰਸ਼ ਹੈ ਤਕਰੀਬਨ 4 ਤੋਂ 6 ਹਫ਼ਤੇ ਹਾਈ ਕਮਿਸ਼ਨ ਦੀ ਲਗਾ ਦਿੰਦੀ ਹੈ ਸੋ ਇਹ ਸਾਰੇ ਪ੍ਰੋਸੈਸ ਨੂੰ ਦੇਖਣਾ 12 ਤੋਂ ਲੈ ਕਰਕੇ ਜਾਂ 18 ਤੋਂ 20 ਹਫ਼ਤੇ ਐਟਲੀਸਟ ਲੱਗਣੇ ਹੀ ਲੱਗਣਾ ਸੋ ਨਵੰਬਰ ਇਨਟੇਕ ਵਾਸਤੇ ਤੁਹਾਡੇ ਕੋਲ ਸਿਰਫ 15-20 ਦਿਨ ਮਹੀਨਾ ਹੀ ਹੈ ਕਿ ਆਪਣੀ ਐਪਲੀਕੇਸ਼ਨ ਦਰਜ ਕਰਨ ਵਾਸਤੇ ਸੋ ਹੋਰ ਤੁਸੀਂ ਕਈ ਬੜੇ ਲੋਕਾਂ ਦੇ ਹੋਰ ਵੀ ਕਮੈਂਟ ਆਏ ਜਿਨ੍ਹਾਂ ਬਾਰੇ ਮੈਂ ਨਹੀਂ ਅਜੇ ਇਸ ਵੇਲੇ ਕੁਛ ਵੀ ਦੱਸ ਸਕਦਾ ਬਿਕੋਜ਼ ਟਾਈਮ ਉਹਦੀ ਇਜਾਜ਼ਤ ਨਹੀਂ ਦੇ ਰਿਹਾ ਐਂਡ ਕੋਈ ਵੀ ਹੋਰ ਅੱਗੇ ਸਵਾਲ ਪੁੱਛਣਾ ਚਾਹੁੰਦੇ ਹੋ ਤੁਸੀਂ ਇਨਬੋਕਸ ਦੇ ਵਿੱਚ ਜਿਹੜਾ ਵੈ ਉਹ ਕਰ ਸਕਦੇ ਹੋ ਕਮੈਂਟ ਕਰ ਸਕਦੇ ਹੋ ਐਂਡ ਮੇਰੀ ਟੀਮ ਜਿਹੜਾ ਵੈ ਤੁਹਾਨੂੰ ਉਸ ਚੀਜ਼ ਦਾ ਰਿਪਲਾਈ ਕਰ ਦੇਗੀ ਇਹ ਸ਼ੋਅ ਤੋਂ ਬਾਅਦ ਜਿਹੜੇ ਵੀ ਲੋਕਾਂ ਦੇ ਸਵਾਲ ਆਏ ਹੋਏ ਨੇ ਸੋ ਉਹਨਾਂ ਦਾ ਜਿਹੜਾ ਹੈਗਾ ਵੈ ਰਿਪਲਾਈ ਕਰ ਦਾਂਗੇ ਕਰੈਕਟ ਸਿੱਖੋ ਹੈ ਕਿ ਵੀ ਜਦੋਂ ਅਸੀਂ ਬਾਹਰ ਜਾਣ ਦੀ ਗੱਲ ਕਰਦੇ ਹਾਂ ਤਾਂ ਬਾਹਰ ਜਾਣ ਦੀ ਗੱਲ ਆਉਂਦੀ ਹੈ ਜੀ ਬੈਟਰ ਫਿਊਚਰ ਆਪਣੇ ਆਪ ਦੇ ਨਾਲ ਬੈਠ ਕਰਕੇ ਇਹ ਚੀਜ਼ ਜ਼ਰੂਰ ਪੁੱਛ ਲਓ ਕਿ ਤੁਹਾਡਾ ਬਾਹਰ ਜਾਣ ਦਾ ਮਕਸਦ ਜੇ ਤੁਹਾਡਾ ਵੀ ਬਾਹਰ ਜਾਣ ਦਾ ਮਕਸਦ ਇਹ ਹੈ ਕਿ ਵੀ ਬੈਟਰ ਫਿਊਚਰ ਐਂਡ ਜਿਹੜੀਆਂ ਚੀਜ਼ਾਂ ਮੈਨੂੰ ਇੱਥੇ ਹਾਸਲ ਨਹੀਂ ਹੋ ਰਹੀਆਂ ਇਸ ਕਰਕੇ ਮੈਂ ਬਾਹਰ ਜਾਣਾ ਚਾਹੁੰਦਾ ਕਿ ਬਾਹਰ ਜਾ ਕਰਕੇ ਮੈਂ ਉਹ ਸਾਰੀਆਂ ਚੀਜ਼ਾਂ ਉਹ ਸਿਕਿਉਰਿਟੀ ਐਂਡ ਉਹ ਸਾਰੀਆਂ ਚੀਜ਼ਾਂ ਇੰਜੋਏ ਕਰ ਸਕਾਂ ਅਤੇ ਦੈਨ ਉੱਥੋਂ ਦੀ ਲੋਕਲ ਲੈਂਗੁਏਜ ਐਟਲੀਸਟ ਇਹ ਨਹੀਂ ਕਿ ਵੀ ਬਹੁਤ ਫਲੂਐਂਟਲੀ ਆਉਣੀ ਚਾਹੀਦੀ ਹੈ ਕਿ ਵੀ ਬਟ ਐਟਲੀਸਟ ਮੈਨੂੰ ਬੇਸਿਕ ਲੈਂਗੁਏਜ ਉੱਥੋਂ ਦੀ ਪਤਾ ਹੋਣੀ ਚਾਹੀਦੀ ਹੈ ਜੇ ਉਹ ਨਹੀਂ ਹੈਗੀ ਨਾ ਤਾਂ ਪਾਣੀ ਦਾ ਗਲਾਸ ਵੀ ਨਹੀਂ ਮੰਗ ਸਕਦੇ ਅਤੇ ਸੜਕ 'ਤੇ ਖੜ੍ਹੇ ਹੋ ਕਰਕੇ ਟੈਕਸੀ ਵੀ ਨਹੀਂ ਤੁਹਾਡੇ ਕੋਲ ਸੋ ਬਸ ਇਹ ਵਾਲੀ ਨਸੀਹਤ ਨੂੰ ਜਿਹੜੇ ਬੰਦੇ ਆਪਣੇ ਪੱਲੇ ਬੰਨ ਲੈਣਗੇ ਬਹੁਤ ਜ਼ਿਆਦਾ ਛੇਤੀ ਕਾਮਯਾਬ ਹੋ ਜਾਣਗੇ ਐਂਡ ਜਿਹੜੇ ਇਗਨੋਰ ਕਰਨਗੇ ਉਹਨਾਂ ਦੀ ਸਟਰਗਲ ਜਾਰੀ ਰਹੇਗੀ ਫਿਰ ਚਾਹੇ ਉਹ ਇੰਡੀਆ ਹੈ ਅਤੇ ਚਾਹੇ ਉਹ ਅਗਲੇ ਹੈ ਥੈਂਕ ਯੂ ਵੈਰੀ ਮੱਚ ਸਤਿ ਸ਼੍ਰੀ ਅਕਾਲ ਸਰ